इस वन टू वन शो दे विच तुहाडा स्वागत है। इस शो दे विच अज असीं गलबात करांगे मशहूर वकील और आम आदमी पार्टी दे लीडर हरविंदर सिंह फूलका नाल। हरविंदर सिंह फूलका ने 1984 च सिखां दे खिलाफ हुई हिंसा दी पैरवाई नूं अपनी जिंदगी दा एक मकसद बना के इहदे विच अणथक काम कीता है। इन्हां केसां नूं उन्होंने अपने सियासी भविख नालों ही ज़्यादा अहम भूमिका दिती है। अज असीं इस सब बारे उन्हां नाल गलबात करन जा रहे हैं। फूलका जी, तुहाडा इस शो दे विच बहुत बहुत स्वागत है। थैंक यू सो मच। वैसे तो आप बेसिकली 1984 की हिंसा की गल करनी है, पर क्योंकि तुम पिछे जे आम आदमी पार्टी के सारे अहदों तो इस्तीफा देता से, आप उतों गल शुरू करा, एक की वजह हुई कि एकदम तुम फैसला किया कि जिन्हें भी आम आदमी पार्टी के अहदे होल्ड कर रहे थे उन्होंने तो इस्तीफा देता? संधु साहब, मेरा कोई ज़्यादा इंट्रस्ट पॉलिटिक्स में पहले है नहीं सी। जदों पिछली कांग्रेस सरकार सी ते ओह नाली पूरी पॉलिसी इन्हां दोषियों नूं बचाउंदी, सानूं पूरी उम्मीद सी कि लोक सभा इलैक्शन तो बाद वे कांग्रेस दी इतनी चांस नहीं, ओपोजिशन पार्टी जिहड़ी भी आएगी, क्योंकि सारे ही 84 दे केसां दे इशू दे विच सपोर्ट करदे रहे वे, उदों सरकार अपना फर्ज पूरा करेगी जिवें सरकार नूं केस प्रस्यू करने चाहिए आ, दोषियों नूं सज़ा दिवाउण लई उस तरह करेगी। तो यह उम्मीद सी। उधरों जदों आम आदमी पार्टी पंजाब विच पहुंची, देखो पंजाब विच लोग तंग आए आ अकालियों तो भी ते कांग्रेस तो जी, बड़ी देर तो लोग एक तीजा बदल लभ रहे थे। जदों उदों आम आदमी पार्टी पंजाब विच पहुंची तो उस टाइम के उत्ते मैं सोचा कि लोगों को एक तसली देने दे वास्ते कि यह पार्टी पंजाब के वास्ते सही पार्टी है, तो मैं पार्टी ज्वाइन की थी उस टाइम जी। और उस तो मगरों इन्नी मतलब कि मेहनत की आ पंजाब के सारे वर्करस ने कि अज पार्टी पंजाब के टॉप से खड़ी होती है। आ हमने जो रीसेंटली रैलीज हुई ने, इन्ने लोग खुंभ खुंभा के अपने खर्चे करके वो इन्ना इन्ना कट हो गया लोगों का, बल्कि उस साफ जा रहा कि हम आने वाली 2017 के इलेक्शन के आम आदमी पार्टी की सरकार बननी है और पार्टी इस टाइम पूरे टॉप से खड़ी होगी। पर दूजे पास इस वे क्यों इस्तीफा कर दिता? उधरों दूजे पास जो मेरा पुराना इशू है 84 वाला, जिसकी कि सानू उम्मीद सी कि जदों सरकार बदल जाएगी, बीजेपी ने ते अकाली दल ने हमेशा ही इस इशू नूं सपोर्ट किया थ्रू आउट, भी जदों इन्हां दी सरकार आएगी तो अपने आप ही काम कर देंगे, अपना फर्ज पूरा कर देंगे सरकार का। पर माफ करना, वो जो साडा उम्मीद सी वह बिल्कुल ही ढह गई। इन्हां ने मोदी सरकार ने उही कांग्रेस की पॉलिसी दोषियों नूं बचाउण दी और दोषियों नूं पूरी तरह शील्ड करन दी उही पॉलिसी कंटिन्यू रखी। इसे सरकार दे विच टाइटन नूं क्लीन चिट दित्ती गई जी, जो कि बिल्कुल गलत दित्ती। सज्जन कुमार के केस जिहड़े सी उत्थे दे उत्थे ही पए, उसे तरह पए उधरों, क्योंकि ये केसां दा विच उह उसे तरह करके सानूं जिवें कांग्रेस सरकार वेले कर रहे सी, बल्कि उदों भी सानूं मुश्किल आ रही सी ये केस प्रस्यू करन वाले, क्योंकि उदों कम से कम एक बीजेपी ते अकाली दल की तो सपोर्ट सी, हुण तां उह भी नहीं रही, वह भी सरकार चाहिए और सरकार चाहिए वह खुद शील्ड कर रहे हैं, वह भी सपोर्ट ही रही, तो होर भी ज़्यादा मुश्किल हुई। और बिचों एक जो वाक्य ऐसे होया सज्जन कुमार के केस में, मैं पहला भी मीडिया कई बार दस चुके हैं कि अब यह सितंबर की गल है, 10 सितंबर की, कि उदों एक गवाह पेश हो रही थी सैशन कोर्ट के, उस गवाह ने सज्जन कुमार के खिलाफ गवाही दे रही थी और जज वो ठीक तरह लिख नहीं सी रहा, रिकॉर्ड नहीं सी कर रहा, और पहली आई मतलब कि मैं इस तरह का माहौल देखा कोर्ट में, और वह जज ने कई बार सरकारी वकील ने भी कहा, मैं भी कहा, पर उसके बावजूद भी उसने नहीं रोकया, वो असी ट्रांसफर पटीशन फाइल की हाईकोर्ट, हाईकोर्ट के मैं अपना एफीडेविट फाइल किया, जो कि सीनियर एडवोकेट कदम भी अपना एफीडेविट किसी पटीशन नहीं फाइल करता जी। और हाईकोर्ट के जज ने कहा और जो बहस हो रही थी कि मिस्टर फूलका ने अपना एफीडेविट फाइल किया, यह मतलब मैटर बड़ा सीरीयस है, सज्जन कुमार के वकीलों ने आर्गू किया कि जी मिस्टर फूलका तो पॉलिटिक्स नहीं, ये तो अपने पोलीटिकल गेन के वास्ते कुछ भी कर सकते, और मैंने उस चीज़ में होकर बड़ा दुख लग्या। मैं क्या हूँ जी पार्टी तो हम लाइन के उत्ते लग गई, पार्टी तो हम उपर उठ रही है, उत्थे तो जो मेरा रोल है इस टाइम मुश्किल 10% होगा ज्यादा तो ज़्यादा, इधर ये इशू ऐसा जिथे कि मेरा रोल 90% है, तो हम मैंने मेरी जरूरत है इस इशू से। जिस दिन ये इंसीडेंट होया, ये सज्जन कुमार के वकीलों ने हाईकोर्ट से आर्गू किया, अगले दिन ही मैं केजरीवाल जी के को गया, मैं क्या मैनू हूँ तो छुट्टी दो,
ਮੈਨੂੰ ਤੁਸੀਂ ਇਹ ਕੰਮ ਕਰਨ ਦਿਓ, ਮੈਂ ਮੇਰੀ ਫਸਟ ਪ੍ਰਾਇਓਰਟੀ ਇਹ ਇਸ਼ੂ। ਸਰ ਫੁਲਕਾ ਸਾਹਿਬ ਪੱਕੀ ਗੱਲ ਹੈ, ਹੋਰ ਕੋਈ ਪਾਰਟੀ ਨਾਲ ਕੋਈ ਨਾਰਾਜ਼ਗੀ ਨਹੀਂ, ਕੋਈ ਇਹ ਤਾਂ ਨਹੀਂ ਕਿਤੇ ਕਿ ਪੰਜਾਬ 'ਚ ਜਿਵੇਂ ਆਮ ਆਦਮੀ ਪਾਰਟੀ ਚੱਲ ਰਹੀ ਹੈ ਉਹਦੀ ਕਾਰਗੁਜ਼ਾਰੀ ਹੈ ਉਹਦੇ 'ਤੇ ਤੁਹਾਨੂੰ ਕੋਈ ਇਤਰਾਜ਼ ਹੈ? ਜੇ ਨਾਰਾਜ਼ਗੀ ਹੁੰਦੀ ਤਾਂ ਮੈਂ ਅਹੁਦੇ ਛੱਡਣ ਤੋਂ ਬਾਅਦ ਇਹਨਾਂ ਪਾਰਟੀ ਦੇ ਹੱਕ 'ਚ ਕਿਉਂ ਬੋਲਦਾ ਰਹਿੰਦਾ, ਸਪੋਰਟ ਕਿਉਂ ਕਰਦਾ ਰਹਿੰਦਾ, ਅਤੇ ਕੇਜਰੀਵਾਲ ਦੇ ਨਾਲ ਮੇਰੇ ਉਸ ਤੋਂ ਬਾਅਦ ਵੀ ਰਿਲੇਸ਼ਨਸ਼ਿਪ ਇੰਨੇ ਚੰਗੇ ਕਿਉਂ ਰਹਿੰਦੇ? ਜੀ, ਸੋ ਇਹਦਾ ਮਤਲਬ ਹੈ ਕਿ ਜੇ ਪਾਰਟੀ ਤੁਹਾਨੂੰ ਦੁਬਾਰਾ 2017 ਦੀਆਂ ਚੋਣਾਂ ਵਾਸਤੇ ਕੋਈ ਰੋਲ ਦਿੰਦੀ ਹੈ, ਕੋਈ ਭੂਮਿਕਾ ਦਿੰਦੀ ਹੈ, ਤਾਂ ਤੁਸੀਂ ਉਹ ਨਿਭਾਉਣ ਲਈ ਤਿਆਰ ਜੇ? ਦੇਖੋ, ਪਹਿਲਾਂ ਤਾਂ ਮੈਂ ਹੁਣ ਇਹ ਇਸ਼ੂ ਨੂੰ ਕਰਾਂ, ਅਜੇ ਤਾਂ ਮੈਂ ਜਿਸ ਕਰਕੇ ਮੈਂ ਕੀਤਾ ਛੱਡਿਆ ਪੂਰਾ ਟਾਈਮ ਆਪਣੇ ਇਸ ਇਸ਼ੂ 'ਤੇ ਲਗਾਉਣ ਲਈ, ਪਹਿਲਾਂ ਤਾਂ ਹੁਣ ਮੈਂ ਉਸ ਇਸ਼ੂ 'ਤੇ ਕੰਸਿਡਰ ਕਰਾਂ, ਬਾਕੀ ਜਦੋਂ 2017 ਹੋਊਗਾ ਉਦੋਂ ਦੇਖੀ ਜਾਓ। ਜੇ ਆਪਾਂ 1984 ਦੇ ਜਿਹੜੇ ਵਾਕਿਆ ਹੋਏ ਆ, ਉਦੋਂ ਜਿਹੜੀਆਂ ਘਟਨਾਵਾਂ ਹੋਈਆਂ, ਜਿਹੜੀ ਹਿੰਸਾ ਹੋਈ ਆ, ਉਹ ਕੇਸਾਂ ਦੀ ਗੱਲ ਕਰੀਏ, ਹੁਣ ਇਸ ਵੇਲੇ ਕਿੱਥੇ ਕੇਸ ਖੜ੍ਹੇ ਆ, ਕਿੰਨੇ ਕੇਸ ਇਸ ਵੇਲੇ ਕਚਹਿਰੀਆਂ 'ਚ ਚੱਲ ਰਹੇ ਆ, ਔਰ ਕਿੰਨਿਆਂ ਦੇ ਵਿੱਚ ਇਸ ਵੇਲੇ ਜਿਹੜਾ ਵਾ ਬਿਲਕੁਲ ਫਾਈਨਲ ਸਟੇਜ ਆ ਫੈਸਲੇ? ਦੇਖੋ, ਟ੍ਰਾਇਲ ਕੋਰਟ ਦੇ ਵਿੱਚ ਤਾਂ ਜੀ ਸਿਰਫ 2 ਕੇਸ। ਓਕੇ, ਇੱਕ ਕੇਸ ਸੱਜਣ ਕੁਮਾਰ ਦੇ ਖਿਲਾਫ਼ ਤਾਂ ਚੱਲ ਰਿਹਾ, ਜਿਹੜੇ ਕੇਸ ਦਾ ਜ਼ਿਕਰ ਕੀਤਾ ਜੀ, ਸੁਲਤਾਨਪੁਰੀ ਥਾਣੇ ਦਾ ਕੇਸ ਆ, ਉਹ ਸੱਜਣ ਕੁਮਾਰ ਦੇ ਖਿਲਾਫ਼ ਚੱਲ ਰਿਹਾ। ਦੂਜਾ ਕੇਸ ਜਗਦੀਸ਼ ਟੈਕਟਰ ਦਾ, ਜਿਹਦੇ 'ਚ ਕਲੀਨ ਸਿੱਟ ਜਗਦੀਸ਼ ਟੈਕਟਰ ਨੂੰ CBI ਨੇ ਦਿੱਤੀ ਆ, ਅਸੀਂ ਉਹ ਕੇਸ ਨੂੰ ਰੀਓਪਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਤਾਂ ਸਾਰੇ ਕੇਸ ਸਾਰੇ ਹੀ ਖਤਮ ਹੋ ਗਏ ਨੇ, ਇਹੀ ਕੇਸ ਰਹਿ ਗਿਆ ਟ੍ਰਾਇਲ ਕੋਰਟ ਵਿੱਚ ਟੋਟਲ। ਕਿਉਂਕਿ ਇਹ ਹੁਣ ਨਵੀਂ ਪੀੜ੍ਹੀ ਜਿਹੜੀ ਹੈ, ਇਹ ਸਾਰੇ ਵਾਕਿਆਂ ਨੂੰ 31 ਸਾਲ ਹੋ ਗਏ ਆ, ਨਵੀਂ ਪੀੜ੍ਹੀ ਦੇ ਲੋਕਾਂ ਨੂੰ ਖੈਰ ਪਤਾ ਵੀ ਨਹੀਂ ਗਾ ਕੀ ਐਗਜੈਕਟਲੀ ਹੋਇਆ। ਸਰ ਇੱਕ ਥੋੜ੍ਹੀ ਜਿਹੀ ਬੈਕਗਰਾਊਂਡ ਦੱਸੋ ਕਿ ਟੋਟਲ ਕਿੰਨੇ ਲੋਕ ਦਿੱਲੀ 'ਚ ਮਾਰੇ ਗਏ ਸੀ, ਕਿੰਨੇ ਵਿੱਚੋਂ FIR ਹੋਈਆਂ, ਕਿੰਨੇ ਕੇਸ ਚੱਲੇ, ਹੁਣ ਤੱਕ ਕਿੰਨਿਆਂ ਨੂੰ ਸਜ਼ਾ ਮਿਲ ਚੁੱਕੀ? ਦੇਖੋ, ਸਰਕਾਰੀ ਅੰਕੜਿਆਂ ਦੇ ਮੁਤਾਬਕ ਦਿੱਲੀ ਦੇ ਵਿੱਚ ਇਹਨਾਂ ਤਿੰਨਾਂ ਦਿਨਾਂ 'ਚੋਂ, 3 ਦਿਨ ਕਹਿੰਦੇ ਆ ਪਰ ਐਕਚੁਅਲੀ 48 ਘੰਟੇ ਬੰਦੇ ਆ ਜੀ, ਜਦੋਂ ਕਿਲਿੰਗ ਹੋਈਆਂ ਨਵੰਬਰ 1 ਦੁਪਹਿਰ ਤੋਂ ਲੈ ਕੇ ਨਵੰਬਰ 3 ਦੁਪਹਿਰ ਤੱਕ 48 ਘੰਟੇ 'ਚ ਮੇਨ ਕਿਲਿੰਗ ਹੋਈਆਂ ਨੇ। ਸਰਕਾਰੀ ਅੰਕੜਿਆਂ ਦੇ ਮੁਤਾਬਕ 2733 ਸਿੱਖਾਂ ਦਾ ਕਤਲ ਹੋਇਆ। ਸਾਡੀ ਜਿਹੜੀ ਫਿਗਰ ਹੈ ਉਹ ਦਿੱਲੀ 'ਚ 4000 ਦੀ, ਆਲ ਓਵਰ ਇੰਡੀਆ ਦੇ ਵਿੱਚ 7000 ਦੀ। ਓਕੇ, ਪਰ ਇਹ ਜਿਹੜਾ ਸਰਕਾਰੀ ਅੰਕੜੇ ਵੀ ਆਪਾਂ ਲੈ ਲਓ ਤਾਂ 48 ਘੰਟੇ ਦੇ ਵਿੱਚ ਦਿੱਲੀ ਦੀਆਂ ਸੜਕਾਂ ਦੇ ਉੱਤੇ ਹਰ 1 ਮਿੰਟ ਦੇ ਵਿੱਚ ਇੱਕ ਸਿੱਖ ਦੀ ਮੌਤ ਕੀਤੀ ਨੂੰ ਮਾਰਿਆ ਸ਼ਰਿਆ, ਬਲਕਿ ਤੁਸੀਂ 48 ਘੰਟੇ 2800 ਮਿੰਟ ਦਿੱਤੇ। ਸੋ FIR ਕਿੰਨੀਆਂ ਹੋਈਆਂ ਜੀ ਇਹਦੀਆਂ? FIR ਜਿਹੜੀਆਂ ਨਾਨਾਵਤੀ ਕਮਿਸ਼ਨ ਦੀ ਫਿਕਰ ਦੇ ਮੁਤਾਬਕ ਤੁਸੀਂ ਜਾਓ 541 FIR ਹੋਈਆਂ ਟੋਟਲ। ਉਹਨਾਂ ਦੇ ਵਿੱਚੋਂ 200 ਇਹਨਾਂ ਨੇ 41 ਤੋਂ ਇਹਨਾਂ ਨੇ ਆਪਣੇ ਆਪ ਬੰਦ ਕਰ ਦਿੱਤੀਆਂ। ਓਕੇ, ਪੁਲਿਸ ਨੇ ਬੰਦ ਕਰ ਦਿੱਤੀਆਂ, ਉਹ ਤਾਂ ਕੋਰਟ ਵਿੱਚ ਭੇਜਿਆ ਹੀ ਨਹੀਂ। ਇਹ ਪੁਲਿਸ ਕਰ ਸਕਦੀ ਹੈ ਇਸ ਤਰ੍ਹਾਂ? ਫੁਲਕਾ ਜੀ, ਕਰ ਦਿੱਤਾ, ਕਰੋ ਕੀ ਕਰਦੇ ਹੋ ਕੀ ਕਰੋ? ਜਿਵੇਂ ਇੱਕ ਵਾਰੀ FIR ਹੋ ਜਾਂਦੀ ਉਹ ਕੋਰਟ ਹੀ ਉਹਨੂੰ FIR ਸੰਧੂ ਸਾਹਿਬ ਉਹ ਕੋਰਟ ਵਿੱਚ ਭੇਜ ਕੇ ਹੀ ਆ ਕਿ ਬੰਦ ਹੋਣੀ ਚਾਹੀਦੀ ਆ। ਪਰ ਸੰਧੂ ਸਾਹਿਬ, ਅਸੀਂ ਐਸਾ ਕੁਛ ਦੇਖਿਆ ਇਹਨਾਂ ਕੇਸਾਂ ਵਿੱਚ, ਜਦੋਂ ਕਿਸੇ ਬੰਦੇ ਨੂੰ ਅਰੈਸਟ ਕਰ ਲਿਆ ਜਾਵੇ ਉਸ ਤੋਂ ਬਾਅਦ ਐਂਟੀਸਪੇਟਰੀ ਬੇਲ ਕਦੇ ਮਿਲਦੀ ਹੈ? ਉਸ ਤੋਂ ਬਾਅਦ ਤਾਂ ਰੈਗੂਲਰ ਬੇਲ ਜਾ ਕੇ ਮਿਲਦੀ ਹੈ। ਬਿਲਕੁਲ, ਮਤਲਬ ਕਿ ਮੈਂ ਇੱਥੇ ਹੀ ਇਸੇ ਹਾਈ ਕੋਰਟ, ਦਿੱਲੀ ਹਾਈ ਕੋਰਟ ਨੂੰ ਸੱਜਣ ਕੁਮਾਰ ਨੂੰ ਅਰੈਸਟ ਕਰ ਲਿਆ ਸਵੇਰੇ 7 ਵਜੇ CBI ਨੇ, 10 ਵਜੇ ਓਰਲ ਐਪਲੀਕੇਸ਼ਨ, ਵਕੀਲ ਜਾਂਦਾ ਮੂੰਹ ਜਵਾਨੀ ਜਾ ਕੇ ਕਹਿੰਦਾ ਕਿ ਜੀ ਐਪਲੀਕੇਸ਼ਨ ਟਾਈਪ ਹੋ ਰਹੀ ਆ, ਉਹਨੂੰ ਬੇਲ ਦੇ ਦਿਓ। ਉਹ ਹਾਈ ਕੋਰਟ ਦਾ ਜੱਜ 10 ਵਜੇ ਉਹਨੂੰ ਬੇਲ ਦੇ ਰਿਹਾ, ਨਾਲੇ ਰਜਿਸਟਰਾਰ ਨੂੰ ਆਰਡਰ ਕਰ ਰਿਹਾ ਕਿ CBI ਫੋਨ ਕਰ ਸੰਜੇ ਕੁਮਾਰ ਦੇ ਘਰੇ, ਉੱਥੇ CBI ਵਾਲੇ ਬੈਠੇ ਆ, ਉਹਨਾਂ ਨੂੰ ਕਹਿ ਦੀ ਬੇਲ ਹੋ ਗਈ, ਛੱਡ ਦੇ। ਇਹ ਵੀ ਕੁਛ ਦੇਖਿਆ, ਇੱਥੇ ਕੋਰਟ ਦੇ ਰੋਸਟਰ ਬਦਲਦੇ ਦੇਖੇ ਆ, ਇੱਥੇ ਚੀਫ ਜਸਟਿਸ ਆਉਂਦੇ ਹੋਏ ਦੇਖੇ, ਇੱਥੇ ਤਾਂ ਉਹ ਕੁਛ ਹੋਇਆ ਜਿਹੜਾ ਕਿ ਤੁਸੀਂ ਕਹਿੰਦੇ ਹੋ ਕਰ ਸਕਦਾ, ਮਤਲਬ ਹੀ ਨਹੀਂ, ਸਵਾਲ ਨਹੀਂ ਪਤਾ ਹੁੰਦਾ ਕਰ ਸਕਦਾ। ਇੱਕ ਚੋਰੀ ਦੇ ਕੇਸ 'ਚ ਇਦੋਂ ਜ਼ਿਆਦਾ ਅੱਛੀ ਇਨਵੈਸਟੀਗੇਸ਼ਨ ਹੁੰਦੀ ਆ ਜੋ ਇੱਥੇ ਐਡੇ ਐਡੇ ਵੱਡੇ ਕਤਲਾਂ ਦੇ ਕੇਸਾਂ 'ਚ ਹੋਈ ਹੈ, ਜੋ ਬੁਰਾ ਹਾਲ, ਜੋ ਦੁਰਦਸ਼ਾ। ਮੈਂ ਇਸ ਜਦੋਂ ਮਤਲਬ ਕਿ ਇਹ ਕਈਆਂ ਲੋਕਾਂ ਨੇ ਜੋ ਮੈਂ ਆਮ ਆਦਮੀ ਪਾਰਟੀ ਦਾ ਉਹਦੇ ਛੱਡੇ, ਕਈਆਂ ਲੋਕਾਂ ਨੇ ਵਿੱਚੋਂ ਕਿਹਾ ਕਿ 31 ਸਾਲ ਪੁਰਾਣਾ ਮੁੱਦਾ ਤੁਸੀਂ ਅਜੇ ਵੀ ਚੁੱਕੀ ਫਿਰਦੇ ਹੋ, ਤੁਸੀਂ ਯਾਦ ਕਰਦੇ ਹੋ, ਕਈਆਂ ਨੇ ਇਹ ਗੱਲ ਕਹੀ। ਉਦੋਂ ਉਹਦੇ ਜਵਾਬ ਦੇ ਵਿੱਚ ਮੈਂ ਆਪਣੀ ਕਿਤਾਬ 'ਚੋਂ ਕੁਛ ਐਕਸਟ੍ਰੈਕਟ ਆਪਣੀ ਫੇਸਬੁੱਕ ਦੇ ਉੱਤੇ ਪਾਏ ਸੀ, ਔਰ ਨਾਲ ਨਾਨਾਵਤੀ ਰਿਪੋਰਟ ਤੋਂ ਕੁਛ ਐਕਸਟ੍ਰੈਕਟ ਪਾਏ ਸੀ। ਉਹਦੇ ਵਿੱਚ ਇਹ ਦਿਖਾਇਆ ਸੀ ਕਿ ਜੋ ਹਾਲ ਉਹਨਾਂ ਨੇ ਕੀਤਾ, ਜੋ ਹਾਲ ਸਿੱਖਾਂ ਦੇ ਨਾਲ, ਤਾਂ ਜੋ ਮੇਲ, ਜੋ ਪੁਰਸ਼ ਬੰਦਿਆਂ ਨਾਲ ਤਾਂ ਹੋਇਆ, ਜੋ ਜਨਾਨੀਆਂ ਨਾਲ ਕੀਤਾ। ਨਾਨਾਵਤੀ ਰਿਪੋਰਟ ਦੇ ਵਿੱਚ ਇਹ ਮੈਂਸ਼ਨ ਆ ਕਿ ਰਾਤ ਨੂੰ ਆ ਕੇ ਬੰਦੇ ਸਾਰੇ ਮਾਰਤੇ,
ਕੁੜੀਆਂ ਨੂੰ ਰਾਤ ਨੂੰ ਪਾਰਕ ਵਿੱਚ ਇਕੱਠੇ ਕਰਕੇ ਬਿਠਾਤਾ, ਇਹ ਕਲਿਆਣਪੁਰੀ ਥਾਣੇ ਦੀ ਗੱਲ ਆ, ਕੁੜੀਆਂ ਨੂੰ ਇਕੱਠੇ ਕਰਕੇ ਬਿਠਾਤਾ, ਰਾਤ ਨੂੰ ਟੋਰਚਾਂ ਲੈ ਕੇ ਆਉਂਦੇ ਸੀ, ਜਿਹੜੀ ਕੁੜੀ ਚੰਗੀ ਲੱਗਦੀ ਸੀ ਚੁੱਕ ਕੇ ਲੈ ਜਾਂਦੇ ਸੀ, ਔਰ ਉਹ ਦੁਰਦਸ਼ਾ ਕੀਤੀ। ਕਿੰਨੇ ਹੀ ਇਹੋ ਜਿਹੇ ਇੰਸਟੈਂਸਿਸ ਹੋਏ, ਔਰ ਉਸੇ ਥਾਣੇ ਦੇ ਵਿੱਚ ਸਿੱਕਲੀ ਕਰ ਇੱਕ ਆਪਣੀ ਜੋ ਟ੍ਰਾਈਬ ਆ ਜੀ, ਉਹ ਰਹਿੰਦੇ ਸਨ ਇੱਕ ਏਰੀਏ ਦੇ ਵਿੱਚ, ਕਲਿਆਣਪੁਰੀ ਦੇ ਵਿੱਚ। ਉਹਨਾਂ ਦਾ ਫੈਮਿਲੀ ਟ੍ਰੈਡੀਸ਼ਨ ਆ ਕਿ ਘਰਾਂ ਦੇ ਵਿੱਚ ਹਥਿਆਰ ਰੱਖਦੇ, ਕਿਉਂਕਿ ਬਣਾਉਂਦੇ ਹਥਿਆਰ ਨੇ ਜੀ। ਉੱਥੇ 25 ਬੰਦੂਕਾਂ ਲਾਇਸੈਂਸ 'ਚ ਬੰਦੂਕਾਂ ਸਨ ਉਹਨਾਂ ਦੇ। ਜਦੋਂ ਮੌਬ ਨੇ ਆ ਕੇ ਅਟੈਕ ਕੀਤਾ, ਕਾਂਗਰਸ ਦਾ ਜੋ ਲੋਕਲ ਕੌਂਸਲਰ ਸੀ ਡਾਕਟਰ ਅਸ਼ੋਕ, ਉਹ ਮੌਬ ਨੂੰ ਲੀਡ ਕਰ ਰਿਹਾ ਸੀ। ਜਦੋਂ ਮੌਬ ਨੇ ਆ ਕੇ ਅਟੈਕ ਕੀਤਾ, ਉਹਨਾਂ ਨੇ ਆਪਣੀਆਂ ਬੰਦੂਕਾਂ ਕੱਢ ਕੇ ਫਾਇਰਿੰਗ ਸ਼ੁਰੂ ਕਰਤੀ, ਇੱਕ ਬੰਦੇ 'ਤੇ ਗੋਲੀ ਲੱਗੀ। ਉੱਥੇ DCP, ACP, 202 ਟਰੱਕ ਪੁਲਿਸ ਦੇ ਪਰੇ ਉਹਨਾਂ ਨੇ ਜਾ ਕੇ ਉੱਥੇ ਰੇਡ ਕਰਤਾ। ਨਾਲ ਦੀ ਕਾਲੋਨੀ ਤਰੋਕਪੁਰੀ 'ਚ ਉਸ ਟਾਈਮ ਪੂਰਾ ਕਤਲੇਆਮ ਚੱਲ ਰਿਹਾ, ਸਿੱਖਾਂ ਨੂੰ ਮਾਰਿਆ ਜਾ ਰਿਹਾ, ਵੱਢਿਆ ਜਾ ਰਿਹਾ, ਉੱਥੇ ਕੋਈ ਨਹੀਂ ਜਾ ਰਿਹਾ। ਇੱਥੇ ਉਹਨਾਂ ਨੇ ਆ ਕੇ ਜਿੱਥੇ ਸਿੱਖਾਂ ਨੇ ਆਪਣੇ ਆਪ ਨੂੰ ਡਿਫੈਂਡ ਕੀਤਾ, ਉੱਥੇ ਰੇਡ ਕੀਤਾ, ਡਿਸਆਰਮ ਕੀਤਾ, ਰੇਡ ਕਰਕੇ ਉਹਨਾਂ ਦੇ ਹਥਿਆਰ ਖੋਲ੍ਹੇ, ਨਾਲੇ ਉਹ 25 ਸਿੱਖਾਂ ਨੂੰ ਅਰੈਸਟ ਕਰਕੇ ਜੇਲ੍ਹ 'ਚ ਪਾ ਦਿੱਤਾ। ਇੱਕ ਮਹੀਨਾ ਉਹਨਾਂ ਦੀ ਜਮਾਨਤ ਤੱਕ ਨਹੀਂ ਹੋਈ। ਇਹ ਕਿਹੜੀ ਤਰੀਕ ਦੀ ਗੱਲ ਹੈ ਫੁੱਲਕਾ ਜੀ? ਇਹ ਗੱਲ ਹੈ 1 ਨਵੰਬਰ ਦੀ, ਅਤੇ ਉਸੇ ਉਦੋਂ ਉਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ, ਹਥਿਆਰ ਸੀਜ਼ ਕਰਨ ਤੋਂ ਬਾਅਦ ਮੌਬ ਨੇ ਉੱਥੇ ਅਟੈਕ ਕੀਤਾ, ਉਸੇ ਇਲਾਕੇ 'ਚ 200 ਸਿੱਖ ਮਾਰੇ, ਔਰ ਰਾਤ ਨੂੰ ਆ ਜਨਾਨੀਆਂ ਦੇ ਨਾਲ ਹਾਰ ਦਿੱਤਾ। ਔਰ ਉਹੀ ਉਹ 18 ਉਹ ਕਲਿਆਣਪੁਰੀ ਦੇ ਵਿੱਚ ਉਹ 25 ਬੰਦੇ ਅਰੈਸਟ ਕੀਤੇ ਉਹਨਾਂ ਨੇ, ਪਹਿਲੀ ਦੂਜੀ ਨੂੰ। ਤੁਸੀਂ ਇਹ ਜਿਹੜੇ ਜੋ ਔਰਤਾਂ ਨਾਲ ਵਿਵਹਾਰ ਹੋਇਆ ਵਾ, ਇਹਦੇ ਬਾਰੇ ਤੁਸੀਂ ਪਿੱਛੇ ਜੇ ਸ਼੍ਰੀ ਅਕਾਲ ਤਖ਼ਤ ਦੇ ਜਥੇਦਾਰ ਨੂੰ ਇੱਕ ਓਪਨ ਚਿੱਠੀ ਵੀ ਲਿਖੀ ਸੀ, ਓਪਨ ਲੈਟਰ ਵੀ ਲਿਖਿਆ ਸੀ, ਕੋਈ ਜਵਾਬ ਆਇਆ? ਨਹੀਂ, ਕੋਈ ਜਵਾਬ ਨਹੀਂ। ਹੁਣ ਤੁਸੀਂ ਕਿਹਾ ਸੀ ਵੀ ਉਹਨਾਂ ਨੂੰ ਵਿੱਚ ਦਖਲ ਦੇਣਾ ਚਾਹੀਦਾ ਵਾ ਕਿ ਕੇਸ ਟੇਕ ਅਪ ਕਰ। ਦੇਖੋ ਗੱਲ ਇਹ ਆ, ਕੋਈ ਇਹ ਜਿਹੜਾ ਜੋ ਵਿਵਹਾਰ ਹੋਇਆ ਇਹ ਕੋਈ ਨਵੀਂ ਗੱਲ ਤਾਂ ਨਹੀਂ ਹੈ। ਇਹ ਮੈਂ ਆਪਣੀ ਕਿਤਾਬ 'ਚ ਲਿਖੀ ਹੋਈ ਆ, ਮਿਸ਼ਰਾ ਕਮਿਸ਼ਨ ਦੇ ਵਿੱਚ ਆ, ਮਧੂ ਕਿਸ਼ਵਰ ਨੇ ਆਪਣੇ ਮਾਨੁਸ਼ੀ ਮੈਗਜ਼ੀਨ ਦੇ ਵਿੱਚ ਦਿੱਤੀ ਹੋਈ ਹੈ ਇਹ। ਪਰ ਇੱਕ ਵੀ ਬੰਦੇ ਨੂੰ ਰੇਪ ਦੇ ਕੇਸਾਂ ਵਿੱਚ ਸਜ਼ਾ ਨਹੀਂ। ਤੁਸੀਂ ਰੇਪ ਦੇ ਤਾਂ ਜੋ ਹਨ, ਕਤਲ ਦੇ ਕੇਸਾਂ ਦੀ ਤੁਸੀਂ ਗੱਲ ਕਰ ਰਹੇ ਸੀ ਨਾ, ਕਤਲ 2733 ਸਰਕਾਰੀ ਅੰਕੜਿਆਂ ਦੇ ਮੁਤਾਬਕ ਕਤਲ ਹੋਏ ਨੇ, ਅਜੇ ਤੱਕ ਸਿਰਫ 10-11 ਕਤਲ ਦੇ ਕੇਸਾਂ ਸਜ਼ਾ ਹੋਈ ਆ। ਟੋਟਲ ਦੋਸ਼ੀ ਫਿਰ ਕਿੰਨੇ ਸੀ ਜੀ ਜਿਹੜੀਆਂ FIR ਤੋਂ ਬਾਅਦ, ਔਰ ਕਿੰਨੇ ਵਿੱਚੋਂ? ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜਦੋਂ 3000 ਬੰਦਾ ਮਾਰਿਆ, ਕਮ ਸੇ ਕਮ ਨਹੀਂ ਤਾਂ ਇਹਨਾਂ ਨੇ ਔਰ ਹੋਰ 5-7 ਹਜ਼ਾਰ ਨੂੰ ਬੁਰੀ ਤਰ੍ਹਾਂ ਫੱਟੜ ਕੀਤਾ, ਔਰ 50,000 ਘਰ ਲੁੱਟੇ ਆ ਅਤੇ ਜਲਾਏ ਆ, ਤੇ ਤੁਸੀਂ ਇਮੈਜਿਨ ਕਰ ਸਕਦੇ ਹੋ ਕਿੰਨੇ ਲੋਕ ਸੀਗੇ। ਫੁੱਲਕਾ ਜੀ, ਤੁਸੀਂ ਕਿੰਨੇ ਕੇਸਾਂ ਦੀ ਕਾਰਵਾਈ ਪਰਸਨਲੀ ਜਾਂ ਤੁਹਾਡੀ ਟੀਮ ਨੇ ਕੀਤੀ? ਦੇਖੋ ਮੈਂ ਸ਼ੁਰੂ ਤੋਂ 84 ਤੋਂ ਲੱਗਿਆ ਸੀ ਜੀ, ਪਰ ਉਹ ਧਰਨੀ ਕੈਂਪਾਂ ਜਾਂਦੇ ਸੀ, ਮੇਰੀ ਸਾਰੀ 28 ਸਾਲ ਦੀ ਉਮਰ ਸੀ ਉਦੋਂ, 3 ਸਾਲ ਦਾ ਮੈਂ ਅਜੇ ਮੈਨੂੰ ਹੋਏ ਸੀ ਦਿੱਲੀ ਆਏ, ਤਾਂ 3 ਸਾਲ ਹੀ ਹੋਏ ਸੀ ਮੈਨੂੰ ਵਕਾਲਤ ਸ਼ੁਰੂ ਕੀਤੀ ਜੀ। 3 ਸਾਲ ਦੀ ਪ੍ਰੈਕਟਿਸ ਵਾਲਾ ਵਕੀਲ ਕਿੰਨਾ ਕੁ ਰੋਲ ਪਲੇ ਕਰ ਸਕਦਾ, ਉਨਾ ਕੁ ਰੋਲ ਪਲੇ ਕਰਨ ਦੇ ਵਾਸਤੇ ਮੈਂ ਕੋਸ਼ਿਸ਼ ਕਰ ਰਿਹਾ ਸੀ। ਪਰ ਉਹ ਬਾਬੇ ਨੇ ਮਤਲਬ ਕਿ ਐਸਾ ਰੋਲ ਦਿੱਤਾ, ਐਸਾ ਰੋਲ ਦਿੱਤਾ ਕਿ ਉਦੋਂ 6 ਮਹੀਨੇ ਬਾਅਦ ਹੀ ਜਦੋਂ ਮਿਸ਼ਰਾ ਕਮਿਸ਼ਨ ਅਪੁਆਇੰਟ ਹੋਇਆ, ਅਤੇ ਉਹਦਾ ਮੇਨ ਕੌਂਸਲ ਹੀ ਮੈਨੂੰ ਬਣਾ ਕੇ ਬਿਠਾਤਾ, ਜਦੋਂ ਮੈਂ ਉੱਪਰ ਮੇਰੇ ਟੌਪ ਦੇ ਇੰਡੀਆ ਦੇ ਟੌਪ ਦੇ ਵਕੀਲ, ਸੁਪਰੀਮ ਕੋਰਟ ਦੇ ਰਿਟਾਇਰ ਜੱਜ, ਚੀਫ ਜਸਟਿਸ, ਜਸਟਿਸ ਸਿਕਰੀ ਸਾਡੀ ਬਾਡੀ ਦੇ ਪ੍ਰੈਜੀਡੈਂਟ ਸੀਗੇ, ਜਸਟਿਸ ਤਾਰਕੁੰਡੇ, ਸੋਲੀ ਸਰਾਬ ਜੀ ਜੀ, ਗੋਬਿੰਦਾ ਮਖੋਟੇ, ਜਸਟਿਸ ਨਰੂਲਾ, ਇਹੋ ਜਿਹੇ ਲੋਕ, ਖੁਸ਼ਵੰਤ ਸਿੰਘ, ਜਨਰਲ ਅਰੋੜਾ ਉਹਦੇ ਮੈਂਬਰ ਸੀ, ਟੌਪ ਦੇ ਬੰਦੇ, ਅਤੇ ਉਹਨਾਂ ਨੇ ਮੈਨੂੰ ਮੇਰਾ ਸਿਰਫ ਕੰਮ ਦੇਖ ਕੇ, ਮੇਰੀ ਕਮਿਟਮੈਂਟ ਨੂੰ ਦੇਖ ਕੇ, ਉਸਦਾ ਸੈਕਟਰੀ ਮੈਨੂੰ ਬਣਾ ਕੇ ਔਫਿਸਰ ਚਾਰਜ ਮੈਨੂੰ ਬਣਾਇਆ, ਉਦੋਂ ਉੱਥੋਂ ਸ਼ੁਰੂ ਹੋਇਆ। ਉਸ ਤੋਂ ਬਾਅਦ ਮਤਲਬ ਕਿ ਲਗਭਗ ਜਿੰਨੀ ਵੀ ਮੈਂ ਸਾਰੇ ਓਵਰਆਲ ਸੁਪਰਵਾਈਜ਼ ਕੀਤਾ ਜੀ, ਆਪ ਤਾਂ ਹੁਣ ਇੰਨਾ ਵੱਡਾ, ਹਰ ਇੱਕ ਇੱਕ ਕੇਸ ਵਿੱਚ ਤਾਂ ਪੋਸੀਬਲ ਹੀ ਨਹੀਂ ਕਿਸੇ ਹਿਊਮਨ ਬੀਂਗ ਵਾਸਤੇ, ਇਹ ਤਾਂ ਕੰਮ ਮਤਲਬ ਕਿ ਤੁਸੀਂ 100 ਵਕੀਲ ਨੂੰ ਵੀ ਲਗਾ ਦਿਓ, ਉਹ ਵੀ ਨਹੀਂ ਪੂਰਾ ਕਰ ਸਕਦੇ ਸੀ, ਪਰ ਮੈਂ ਸੁਪਰਵਾਈਜ਼ ਸਾਰਾ ਕੀਤਾ। ਜਿਹੜੇ ਕਮਿਸ਼ਨ ਕਮੇਟੀਆਂ ਸੀ ਉਹ ਸਭ ਦੇ ਵਿੱਚ ਮੈਂ ਲੋਇਰ ਸੀ, ਜਿੰਨੇ ਮੇਨ ਇੰਪੋਰਟੈਂਟ ਕੇਸ ਪੋਲੀਟੀਸ਼ੀਅਨ ਸੀ ਉਹ ਸਾਰੇ ਮੈਂ ਓਵਰਸੀ ਕੀਤੇ, ਜਾਂ ਮੈਂ ਵਿੱਚ ਪੇਸ਼ ਹੋਇਆ, ਜਾਂ ਮੈਂ ਉਹਨਾਂ ਨੂੰ ਸੁਪਰਵਾਈਜ਼ ਕੀਤਾ। ਫੁੱਲਕਾ ਜੀ, ਵੈਸੇ ਤਾਂ ਹਰ ਕਤਲ ਬਹੁਤ ਦਰਦਨਾਕ ਹੁੰਦਾ ਵਾ, ਪਰ ਇੰਨੇ ਕੇਸਿਸ ਤੁਹਾਡੇ ਕੋਲ ਆਏ ਆ,
ਕੋਈ ਇਹੋ ਜਿਹਾ ਕੇਸ ਆ ਜਿਹੜਾ ਵਾਕਈ ਦਿਲ ਹਿਲਾ ਦੇਣ ਵਾਲਾ ਕੇਸ ਆ, ਔਰ ਵਾਕਈ ਜਦੋਂ ਤੁਸੀਂ ਉਹਨੂੰ ਉਸ ਕੇਸ ਨੂੰ ਉਹਦੀ ਪੈਰਵਾਈ ਕਰਦੇ ਜੇ ਤਾਂ ਤੁਹਾਨੂੰ ਆਪਣੀ ਨਿਆਂ ਪ੍ਰਣਾਲੀ 'ਤੇ ਬਹੁਤ ਗੁੱਸਾ ਆਉਂਦਾ? ਇੱਕ ਮੈਂ ਤੁਹਾਨੂੰ ਦੋ ਦੱਸਾਂਗਾ ਜੀ। ਪਹਿਲਾਂ ਤਾਂ ਤੁਸੀਂ ਇੰਟਰਡਿਊਸ ਕਰਕੇ ਆਏ ਸਤਪਾਲ ਜੀ, ਸਤਪਾਲ ਕੌਰ ਦਾ ਜੋ ਫਾਦਰ ਸੀ ਉਹਦੀ ਆਪਣੀ ਫੈਕਟਰੀ ਸੀ ਕਰੋਲਬਾਗ ਦੇ ਇਲਾਕੇ ਵਿੱਚ। ਉਹਨਾਂ ਦਿਨਾਂ 'ਚ ਉਹਦੇ ਕੋਲ ਆਪਣਾ ਮੋਟਰਸਾਈਕਲ, ਟੀ ਵੀ, ਫਰਿੱਜ ਔਰ ਆਪਣਾ ਕਰਨਾ ਸੀ ਚੰਗੀ ਭਰੀ ਵੈਲ ਟੂ ਡੀ ਫੈਮਲੀ। ਉਹ ਸਾਰੇ ਮੇਲ ਮੈਂਬਰ, ਸਾਰੇ ਅਡਲਟ ਮੈਂਬਰ ਉਸ ਫੈਮਲੀ ਦੇ ਬਾਹਰ ਸੀ, ਮਰ ਕੇ ਉਹਦਾ ਪਿਓ, ਉਹਦੀ ਮਾਂ, ਉਹਦਾ ਚਾਚਾ, ਉਹਦਾ ਭਰਾ, ਸਿਰਫ ਮੈਨਰ ਕੁੜੀਆਂ ਚਾਰ ਬੱਚ ਗਈਆਂ ਸੀ। ਔਰ ਇਹ ਪਹਿਲਾ ਕੇਸ ਸੀ ਜਿਹੜਾ ਮੈਂ ਦਸੰਬਰ 1984 ਦੇ ਮਹੀਨੇ ਵਿੱਚ ਇਹਨਾਂ ਕੁੜੀਆਂ ਨੂੰ ਨਾਰੀ ਨਿਕੇਤਨ ਭੇਜਤਾ ਜੋ ਔਰਤਾਂ ਦੀ ਜੇਲ੍ਹ ਹੁੰਦੀ ਹੈ ਉੱਥੇ। ਇਹ ਬੱਚੀਆਂ ਨੂੰ, ਛੋਟੀਆਂ ਛੋਟੀਆਂ ਬੱਚੀਆਂ ਜਾਰੀਆਂ, ਔਰ ਇਹਨਾਂ ਦਾ ਨਾਨਾ ਅਲਵਰ ਤੋਂ ਆਇਆ। ਉੱਥੇ ਜਾ ਕੇ ਉਹਨਾਂ ਨੇ ਕਿਹਾ ਜੀ ਕੋਰਟ ਤੋਂ ਆਰਡਰ ਲੈ ਕੇ ਆਓ, ਅਸੀਂ ਉਹਦੇ ਛੱਡਦਾ। ਉਹ ਕੋਰਟ ਦੇ 'ਚ ਲੱਭਦਾ ਫਿਰ, ਉਹ ਕਹਿੰਦਾ ਮੇਰੇ ਕੋਲ ਤਾਂ ਕਿਰਾਏ ਜੋਗੇ ਮਸਾਂ ਪੈਸੇ ਆ ਅਤੇ ਮੈਂ ਵਕੀਲ ਕਿੱਥੋਂ ਕਰਾਂ। ਉਹਨੂੰ ਕਿਸੇ ਨੇ ਦੱਸ ਦਿੱਤਾ ਕਿ ਵੀ ਉਹ ਫੂਲਕਾ ਰਿਲੀਫ ਕੈਂਪਾਂ 'ਚ ਜਾਂਦਾ, ਤੂੰ ਉਹਦੇ ਕੋਲ ਚੱਲ ਜਾਓ, ਤੇਰਾ ਕੇਸ ਫ੍ਰੀ ਕਰ ਦਿਓ। ਉਹ ਮੇਰੇ ਕੋਲ ਉਹਨੇ ਭੇਜਤਾ, ਉਹ ਮੇਰੇ ਕੋਲ ਆ ਗਿਆ। ਇਹ ਕੇਸ ਮੈਂ ਪਹਿਲਾ ਕੇਸ ਸੀ ਜਿਹੜਾ ਕੀਤਾ ਸੀ, ਔਰ ਉਹ ਦੇਖ ਕੇ ਮਤਲਬ ਕਿ ਇੱਕ ਤਾਂ ਨਾ ਮਤਲਬ ਕਿ ਬੰਦਾ ਇਨਸਾਨ ਹਿੱਲ ਜਾਂਦਾ ਕਿ ਇੰਨੀ ਖਾਂਦੀ ਪੀਂਦੀ ਫੈਮਿਲੀ ਅਤੇ ਤੁਸੀਂ ਦੇਖੋ ਕੱਖ ਵੀ ਨਹੀਂ ਰਿਹਾ, ਕੁਛ ਨਹੀਂ ਰਿਹਾ। ਦੂਜਾ ਮੈਂ ਇੱਕ ਹੋਰ ਇੰਸਟੈਂਸ ਜਿਹੜਾ ਇਹ ਸੱਜਣ ਕੁਮਾਰ ਦੇ ਨਾਲ ਦੇ ਜਿਹੜੇ ਮੁਲਜ਼ਮਾਂ ਦਾ ਸਾਰਿਆਂ ਨੇ ਕੀਤਾ ਜੀ। ਇੱਕ ਲੜਕੀ ਸੀ ਮੈਨਾ ਪਾ, ਉਹ ਸੁਲਤਾਨਪੁਰੀ ਦੇ ਇਲਾਕੇ ਵਿੱਚ, ਉਹਦਾ ਵਿਆਹ ਸੀ ਮੈਨਾ ਕੌਰ, ਮੈਂ ਨਾਮ ਬਦਲ ਕੇ ਬੋਲ ਰਿਹਾ ਜਾਣ ਕੇ, ਕਿਉਂਕਿ ਬਦਲ ਨਾਮ ਲੈਣਾ ਨਹੀਂ ਚਾਹੀਦਾ ਜੀ। ਉਹਦਾ ਵਿਆਹ ਸੀ, 2 ਨਵੰਬਰ ਦਾ ਵਿਆਹ ਸੀ, 1 ਨਵੰਬਰ ਨੂੰ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਸੀ ਉੱਥੇ। ਮਾਂ ਨੇ ਅਟੈਕ ਕੀਤਾ, ਉਹਦਾ ਪਿਓ, ਉਹਦਾ ਦਾਦਾ, ਉਹਦਾ ਮਾਮਾ, ਨਾਨਾ, ਮਾਸੜ, ਫੁੱਫੜ, ਭਰਾ, ਤਾਇਆ, ਸਾਰੇ ਮੇਲ ਮੈਂਬਰ 9 ਬੰਦੇ ਕਰਦੇ ਮਾਰਦੇ, ਔਰ ਜਿਹੜੀ ਕੁੜੀ ਦਾ ਵਿਆਹ ਸੀ ਚੁੱਕੇ ਲੈ। ਬਸ ਕੀ ਲੜਕੀ, ਲੜਕੀ 3 ਦਿਨ ਬਾਅਦ ਘਰੇ ਵਾਪਸ ਆਈ, ਪਰ ਕੇ ਸ਼ਾਦੀ 'ਚ ਵਾਪਸ ਆਈ, ਇਮੈਜਿਨ ਕਰ ਸਕਦੇ। ਔਰ ਉਹ ਕੇਸ ਦੇ ਵਿੱਚ ਮੁਲਜ਼ਮ ਉਹੀ ਹੋ ਨੇ ਜਿਹੜੇ ਅੱਜ ਸੱਜਣ ਕੁਮਾਰ ਦੇ ਕੇਸ ਵਿੱਚ ਮੁਲਜ਼ਮ ਨੇ, ਜਿਹੜਾ 100 ਵਾਰ ਕੇਸ ਲੱਗਿਆ ਹੋਇਆ। ਉਹੀ ਉਹ ਬੰਦੇ ਸੱਜਣ ਕੁਮਾਰ ਦੇ ਖਾਸ ਬੰਦੇ, ਉਹੀ ਉਹ ਮੁਲਜ਼ਮ ਸਾਨੂੰ ਉਸ ਕੇਸ 'ਚ, ਕੁਛ ਨਹੀਂ ਹੋਇਆ ਉਹਨਾਂ, ਪਰ ਹਾਲੀ ਵੀ ਉਹ ਬਾਹਰ ਤੁਰੇ ਫਿਰਦੇ, ਸਜ਼ਾ ਨਹੀਂ ਮਿਲੀ, ਕੁਛ ਨਹੀਂ ਹੋਇਆ ਉਹਨਾਂ ਨੂੰ, ਬਲਕਿ ਉਹਨਾਂ ਨੂੰ ਸਿਕਿਉਰਟੀਆਂ ਮਿਲੀਆਂ ਹੋਈਆਂ ਨਾਲ। ਇਹ ਵਿਚਾਰੀਆਂ ਘਰਾਂ ਦੇ ਵਿੱਚ ਬਰਤਨ ਸਾਫ਼ ਕਰਦੀਆਂ ਕਰ ਕਰਕੇ ਆਪਣਾ ਗੁਜ਼ਾਰਾ ਕਰ ਰਹੇ ਆ, ਉਹਨਾਂ ਸਭ ਨੂੰ ਅੱਗੇ ਪਿੱਛੇ ਪੁਲਿਸ ਵਾਲੇ ਮਿਲੇ ਹੋਏ। ਇਹ ਸਾਰੇ ਦੇ ਵਿੱਚ ਕਿਵੇਂ ਪੁੱਛੇ ਗਏ ਫੁਲਕਾ ਜੀ? ਕਈ ਵਾਰ ਫਿਰ ਤੁਹਾਡੀ ਰਾਤ ਨੂੰ ਨੀਂਦ ਵੀ ਖੁੱਲ ਜਾਂਦੀ ਹੋਣੀ ਹੈ, ਸਭ ਕੁਛ ਤੁਹਾਨੂੰ ਤੁਸੀਂ ਇੰਨਾ ਕੁਛ ਵੇਖਿਆ। ਮੇਰੇ ਨਾਲ ਦੇ ਜਿੰਨੇ ਵਕੀਲ ਸੀ ਨਾ ਜੀ, ਉਹ ਸਾਰੇ ਇਹੋ ਕਹਿੰਦੇ ਹੁੰਦੇ ਸੀ, ਕਹਿੰਦੇ ਸਾਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਮੈਂ ਕਿਹਾ ਨਹੀਂ, ਵੀ ਹੈਵ ਟੂ ਟਰਾਂਸਲੇਟ ਦਿਸ ਐਂਗਰ ਇਨ ਟੂ ਐਨਰਜੀ, ਐਂਡ ਉਹ ਮੈਨੂੰ ਬਾਬੇ ਨੇ ਦਿੱਤਾ। ਇਹ ਅਪਸੈਟ ਹੋਣਾ ਦਾ ਟਾਈਮ ਨਹੀਂ ਹੈ, ਇਹ ਦੁਖੀ ਹੋਣ ਦਾ, ਰੋਣ ਦਾ ਟਾਈਮ ਨਹੀਂ ਹੈ। ਤਾਂ ਮੈਂ ਇਸੇ ਨੂੰ ਟਰਾਂਸਲੇਟ ਆਪਣੀ ਐਨਰਜੀ 'ਚ ਕਰਦਾ। ਕੋਈ ਬਰੇਵ ਵਾਲੀ ਗੱਲ ਨਹੀਂ, ਆਈ ਐਮ ਏ ਸਟੌਂਚ ਬਲੀਵਰ ਇਨ ਗੋਡ, ਅਕਾਲ ਪੁਰਖ 'ਤੇ ਮੇਰਾ ਬੜਾ ਵਿਸ਼ਵਾਸ ਹੈ। ਮੈਂ ਸੋਚਦਾ ਕਿ ਇਹ ਕੰਮ ਮੈਨੂੰ ਅਕਾਲ ਪੁਰਖ ਨੇ ਬਖਸ਼ਿਆ, ਅਕਾਲ ਪੁਰਖ ਦੇ ਕਹਿਤੋਂ ਕਰ ਰਿਹਾ। ਔਰ ਦੂਜਾ, ਇਹ ਕਿਸੇ ਇਨਸਾਨ ਦਾ ਕੰਮ ਇਹੋ ਜਿਹਾ ਕੋਈ ਨਹੀਂ ਹੈ ਜਿੰਨੀ ਦੇਰ ਉਹਦੀ ਵਾਹਿਗੁਰੂ ਦੀ ਮਿਹਰ ਨਾ ਹੋ ਔਰ ਆਪਣੇ ਆਪ ਰਸਤਾ ਦੱਸ ਕੇ ਕਰਨਾ। ਫੁਲਕਾ ਜੀ, ਵੱਡੇ ਜਿਹੜੇ ਪੋਲੀਟੀਸ਼ੀਅਨ ਸੀ, ਚਾਰ ਨਾਂ ਉਦੋਂ ਵੱਜਦੇ ਸੀ, HKL ਭਗਤ, ਸੱਜਣ ਕੁਮਾਰ, ਕਮਲਨਾਥ ਔਰ ਜਗਦੀਸ਼ ਟਾਈਟਲਰ। ਇਹਨਾਂ 'ਚੋਂ HKL ਭਗਤ ਦੀ ਤਾਂ ਮੌਤ ਹੋ ਗਈ, ਕਮਲਨਾਥ ਦਾ ਵੀ ਹੁਣ ਕਿਸੇ ਕੇਸ 'ਚ ਮੇਰੇ ਨਾਂ ਨਹੀਂ ਆ ਰਿਹਾ। ਸੋ ਹੁਣ ਜਿਹੜੇ ਦੂਜੇ 2 ਪੋਲੀਟੀਸ਼ਨ ਹੈ, ਸੱਜਣ ਕੁਮਾਰ ਅਤੇ ਜਗਦੀਸ਼ ਟਾਈਟਲਰ, ਉਹਨਾਂ ਦੀ ਕੀ ਪੋਜੀਸ਼ਨ ਉਹਨਾਂ ਦੇ ਕੇਸ? ਅੱਛਾ, ਪਹਿਲਾਂ ਮੈਂ ਤੁਹਾਨੂੰ HKL ਭਗਤ ਦੀ ਗੱਲ ਨਹੀਂ ਸੁਣਾਉਂਦਾ ਜੀ। HKL ਭਗਤ ਬਹੁਤ ਪਾਵਰਫੁਲ ਸੀ, ਇਹ ਸੱਜਣ ਕੁਮਾਰ ਜਗਦੀਸ਼ ਟਾਈਟਲਰ ਤਾਂ ਥੱਲੇ ਸੀ। HKL ਭਗਤ ਦਿੱਲੀ 'ਚ ਇੰਨਾ ਕੁ ਪਾਵਰਫੁਲ ਸੀ, ਅੱਜ ਦੇ ਦਿਨ ਦੇ ਵਿੱਚ ਮੋਦੀ ਅਤੇ ਕੇਜਰੀਵਾਲ ਦੀ ਮਿਲਾ ਕੇ ਦਿੱਲੀ 'ਚ ਨਹੀਂ ਚੱਲਦੀ ਹੋਣੀ ਜਿੰਨੀ ਉਹਨਾਂ ਦਿਨਾਂ 'ਚ HKL ਭਗਤ ਦੀ ਚੱਲਦੀ ਹੁੰਦੀ ਸੀ। ਓਕੇ, ਇੰਨਾ ਪਾਵਰਫੁਲ ਸੀ ਹੁੰਦਾ, ਔਰ ਆਪਣੇ ਆਪ ਨੂੰ ਦਿਲ ਦਾ ਰਾਜਾ ਸਮਝਦਾ ਸੀ। ਪਰ ਇਹ ਜਦੋਂ ਉਹਨੂੰ ਰਗੜਿਆ ਲੱਗਿਆ ਨਾ,
1995 ਦੇ ਵਿੱਚ ਉਹਨੂੰ ਸਮਨ ਕੀਤਾ ਪਹਿਲੀ ਵਾਰੀ ਕੋਰਟ ਨੇ, ਔਰ ਉਸ ਟਾਈਮ ਥਲਥਲਾ ਮੱਚ ਗਈ ਸੀ। ਜਸਟਿਸ ਸ਼ਿਵ ਨਾਰਾਇਣ ਢੀਂਗਰਾ ਉਦੋਂ ਹਾਈਕੋਰਟ ਦੇ ਜੱਜ ਨਹੀਂ ਸੀ, ਉਹਨਾਂ ਨੇ ਉਹਨੂੰ ਸਮਨ ਕੀਤਾ। ਜਦੋਂ ਉਹਨੂੰ ਸਮਨ ਕੀਤਾ ਉਸਨੇ ਹਾਈਕੋਰਟ 'ਚ ਆਇਆ ਕਿਹਾ, ਚਲੋ ਅੱਗੇ ਉਹ ਕੇਸ ਹੀ ਲੜਿਆ ਸੀ। ਜਿਸ ਦਿਨ ਉਹ ਕੋਰਟ ਵਿੱਚ ਜਾ ਕੇ ਪੇਸ਼ ਹੋਇਆ ਨਾ, ਉਹਦੇ ਨਾਲ 100 ਵਕੀਲ, ਨਾਲ ਬਾਰ ਕੌਂਸਲ ਦਾ ਚੇਅਰਮੈਨ, ਨਾਲ 10,000 ਬੰਦਾ ਉੱਥੇ ਕੋਰਟ ਵਿੱਚ ਪੇਸ਼ ਹੋਇਆ, ਔਰ ਕੋਰਟ ਪੂਰੀ ਪੁਲਿਸ ਨੇ ਘੇਰੀ ਹੋਈ। ਕਿਸੇ ਹੋਰ ਬੰਦੇ ਨੂੰ ਅੰਦਰ ਨਹੀਂ, ਕਿਸੇ ਲੀਡਰ ਨੂੰ ਅੰਦਰ ਨਹੀਂ ਜਾਣ ਦਿੰਦੇ, ਜਿਵੇਂ ਕਰਫਿਊ ਲੱਗਿਆ ਉਹ ਹਾਲਤ ਸੀ। ਸਿਰਫ ਉਹੀ ਲੋਕ ਸਨ, ਔਰ ਮੈਂ ਸੀ, ਮੇਰੇ ਨਾਲ ਮੇਰਾ ਇੱਕ ਹੋਰ ਜੂਨੀਅਰ, ਔਰ 3 ਬੰਦੇ ਗੁਰਦੁਆਰਾ ਕੋਰਟ ਵਿੱਚ। ਔਰ ਜਦੋਂ ਕੋਰਟ ਵਿੱਚ ਬਹਿਸ ਹੋ ਕੇ ਜੱਜ ਆਪਣੇ ਚੈਂਬਰ ਚਲਾ ਗਿਆ, ਜੱਜਮੈਂਟ ਲਿਖ ਲਈ, ਭਗਤ ਦੇ ਟੋਲੇ 'ਚੋਂ ਇੱਕ ਵਕੀਲ ਮੇਰੇ ਕੋਲ ਆਇਆ, ਕਹਿੰਦਾ ਇਸ ਜੱਜ ਨੇ ਹੁਣ ਜਮਾਨਤ ਰਿਜੈਕਟ ਕਰਕੇ ਜੇਲ੍ਹ ਭੇਜਣਾ, ਲੋਕਾਂ ਨੇ ਤੁਹਾਨੂੰ ਨਹੀਂ ਨਿਕਲ ਦੇਣਾ, ਜੱਜਾਂ ਦੇ ਪਿਛਲੇ ਦਰਵਾਜ਼ੇ 'ਚੋਂ ਬਾਹਰ ਨਿਕਲ। ਉਹ ਜੱਜ ਦੇ ਮੁਨਸ਼ੀ ਨੇ, ਉਹ ਜਿਹੜਾ ਕੋਰਟ ਮਾਸਟਰ ਸੀ, ਕੋਰਟ ਮਾਸਟਰ ਨੇ ਉਹ ਗੱਲ ਸੁਣੀ ਅਤੇ ਮੈਨੂੰ ਕਹਿੰਦਾ ਤੁਸੀਂ ਇੱਧਰ ਕੱਢੋ, ਉਹਨੇ ਪਿੱਛੇ ਸਾਨੂੰ ਕੱਢ ਕੇ ਲੈ ਕੇ ਗਿਆ। ਇਹ ਹਾਲਤ ਸੀ, ਪਰ ਜਦੋਂ ਕੇਸ ਚੱਲਿਆ, ਉਹ ਜੱਜ ਨੇ ਉਹਨੂੰ ਜੇਲ੍ਹ ਭੇਜਿਆ ਜੀ, 4 ਦਿਨ ਜੇਲ੍ਹ ਰਿਹਾ, ਪਰ ਉਹਦੇ ਬਾਅਦ ਉਹਦੀ ਜਮਾਨਤ ਹੋ ਗਈ। ਪਰ ਉਹ ਕੇਸ ਜਦੋਂ ਚੱਲਿਆ ਨਾ, ਉਹ ਕੇਸ 6 ਸਾਲ ਕੇਸ ਚੱਲਿਆ, ਉਹ ਜਦੋਂ ਜਿਹੜੀ ਚੱਲਿਤ ਸੀਗਾ ਉਹ ਸਹਿ ਨਹੀਂ ਸਕਿਆ। ਜਦੋਂ ਆ ਕੇ ਕਟਹਿਰੇ 'ਚ ਖੜ੍ਹੇ ਹੋਣਾ, ਔਰ ਜੋ ਉਹਨੂੰ ਸੁਣਾਉਣਾ, ਔਰ ਉਹ ਅਲਟੀਮੇਟਲੀ ਪਾਗਲ ਹੋ ਕੇ ਮਰਿਆ। ਅਜੇ ਕੇਸ ਪੈਂਡਿੰਗ ਸੀ, ਪੀਲ ਉਹਦੀ ਪੈਂਡਿੰਗ ਪਈ ਸੀ ਹਾਈਕੋਰਟ ਦੇ ਵਿੱਚ, ਜਦੋਂ ਪਾਗਲ ਹੋ ਗਿਆ, ਪਾਗਲ ਹੋ ਕੇ ਮਰਿਆ। ਉਹ ਕਹਿੰਦੇ ਹੁੰਦੇ ਨਾ ਪੰਜਾਬੀ 'ਚ, ਮਾਰੇ ਨਾਲੋਂ ਘੜੀਸਿਆ ਬੁਰਾ ਹੁੰਦਾ। ਬਿਲਕੁਲ, ਉਹ ਕਮ ਸੇ ਕਮ ਅਸੀਂ ਘੜੀਸੀ ਤਾਂ ਕਰਾਂਗੇ ਇਹਨਾਂ ਨੂੰ, ਇੰਨਾ ਤਾਂ ਨਹੀਂ ਛੱਡਦੇ। ਹੁਣ ਜਿਹੜੇ 2 ਬੰਦੇ ਇਹਨਾਂ ਦੇ ਕੇਸ ਕੀਤੇ, ਇਹਨਾਂ ਦੋਨਾਂ ਦੇ ਜਗਦੀਸ਼ ਟੈਕਟਰ ਨੂੰ ਤਾਂ ਕਲੀਨ ਚਿੱਟ ਦਿੱਤੀ ਹੈ, ਉਹ ਅਸੀਂ ਕੇਸ ਰੀਓਪਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। 16 ਅਕਤੂਬਰ ਨੂੰ ਕੇਸ ਉਹਦਾ ਜਗਦੀਸ਼ ਟੈਕਟਰ ਨਾਲ ਲੱਗਿਆ। ਇਹਦਾ ਸੱਜਣ ਕੁਮਾਰ ਦਾ ਇੱਕ ਕੇਸ ਸੀਗਾ ਦਿੱਲੀ ਕੈਂਟ ਵਾਲਾ, ਉਹ ਦਿੱਲੀ ਕੈਂਟ ਵਾਲੇ ਕੇਸ ਦੇ ਵਿੱਚ ਉਹਨੂੰ ਸੱਜਣ ਕੁਮਾਰ ਨੂੰ ਬਰੀ ਕਰ ਦਿੱਤਾ, ਉਹਦੀ ਅਪੀਲ ਪੈਂਡਿੰਗ। ਉਹਦੇ 'ਚ ਹੋਰ 5 ਬੰਦਿਆਂ ਨੂੰ ਸਜ਼ਾ ਕੀਤੀ, ਉਹ 'ਚ ਇੱਕ MLA ਸੀ ਅਤੇ ਇੱਕ ਐਕਸ ਕੌਂਸਲਰ ਸੀ, ਪਰ ਸੱਜਣ ਕੁਮਾਰ ਨੂੰ ਬਰੀ ਕਰਤਾ। ਉਹਦੀ ਅਪੀਲ ਪੈਂਡਿੰਗ ਆ ਹਾਈਕੋਰਟ ਦੇ, ਜੋ ਵੀ ਜਲਦੀ ਸੁਣਵਾਈ ਦਿੱਤੀ ਆਉਂਦੀ ਹੈ। ਅਤੇ ਟਾਈਟਲਰ ਵਾਲੇ ਕੇਸ 'ਚ ਦੁਬਾਰਾ CBI ਕਿਵੇਂ ਉਹਨੂੰ ਕਲੀਨ ਚਿੱਟ ਦਿੰਦੀ ਹੈ? ਇਹ ਤਾਂ ਸਮਝ ਨਹੀਂ ਕਿਉਂ ਦਿੰਦੀ ਹੈ। ਉਹ ਵੀ ਉਹ ਕਹਿੰਦੀ ਆ ਕਿ ਸਾਨੂੰ ਇਹ ਗਵਾਹ ਮਿਲਿਆ ਨਹੀਂ, ਉਹ ਗਵਾਹ ਮੌਜੂਦ ਆ ਸੀ, ਉਹਦੇ ਐਡਰੈਸ ਫਾਈਲ ਕੇਸ ਕਰ ਦਿੱਤੇ ਕੋਰਟ, ਪਿਛਲੀ ਵਾਰ ਵੀ ਉਹਨੇ ਇਹੀ ਕਿਹਾ ਸੀ, ਇਸ ਵਾਰ ਫਿਰ ਇਹ ਕਿਹਾ, ਅਸੀਂ ਫਿਰ ਉਹਦੇ ਐਡਰੈਸ ਫਾਈਲ ਕਰ ਦਿੱਤਾ, ਉਹਦਾ ਗਵਾਹ ਦਾ ਫੋਨ ਨੰਬਰ ਅਸੀਂ ਫਿਰ ਕੋਰਟ 'ਚ ਫਾਈਲ ਕਰ ਦਿੱਤਾ। ਇੱਥੇ ਅਸੀਂ ਰੋਕ ਰਹੇ ਹਾਂ ਇੱਕ ਛੋਟੀ ਜਿਹੀ ਬ੍ਰੇਕ ਵਾਸਤੇ। ਬ੍ਰੇਕ ਤੋਂ ਬਾਅਦ ਅਸੀਂ ਆਮ ਆਦਮੀ ਪਾਰਟੀ ਦੇ ਲੀਡਰ ਹਰਵਿੰਦਰ ਸਿੰਘ ਫੂਲਕਾ ਨਾਲ ਗੱਲਬਾਤ ਇਸੇ ਤਰ੍ਹਾਂ ਜਾਰੀ ਰੱਖਾਂਗੇ। ਵੈਲਕਮ ਬੈਕ, ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਹਰਵਿੰਦਰ ਸਿੰਘ ਫੂਲਕਾ ਨਾਲ। ਫੂਲਕਾ ਜੀ, ਅੱਜ ਤੋਂ 31 ਸਾਲ ਪਹਿਲਾਂ ਤੁਸੀਂ ਇਹਨਾਂ ਕੇਸਿਸ ਨਾਲ ਕਿਵੇਂ ਵਾਕਫ ਹੋਏ? ਸੁਣਿਆ ਵਾ ਕਿ ਤੁਸੀਂ ਉਸ ਦਿਨ ਉਹਨਾਂ ਦਿਨਾਂ ਦੇ ਵਿੱਚ ਮੋਟਰਸਾਈਕਲ 'ਤੇ ਆਪਣੀ ਵਾਈਫ, ਜੋ ਉਹਨਾਂ ਦਿਨਾਂ ਦੇ ਵਿੱਚ ਗਰਭਵਤੀ ਸੀ, ਉਹਨਾਂ ਨੂੰ ਲੈ ਕੇ ਜਾ ਰਹੇ ਸੀ, ਔਰ ਤੁਸੀਂ ਵੀ ਇਸ ਪੀੜ ਦੇ ਵਿੱਚ ਫਸ ਗਏ ਸੀ ਔਰ ਬੜੀ ਮੁਸ਼ਕਲ ਨਾਲ ਆਈ ਜਾਣ ਬੱਚਾ। 31 ਅਕਤੂਬਰ ਦੀ ਗੱਲ ਹੈ ਜੀ। 31 ਅਕਤੂਬਰ ਨੂੰ ਸ਼ਾਮ ਨੂੰ ਮੈਂ ਆ ਰਿਹਾ ਸੀ, ਬਾਕੀ ਦਿੱਲੀ ਦੇ ਵਿੱਚ ਬਾਕੀ ਸਾਰਾ ਕਨੌਟ ਪਲੇਸ ਅਤੇ ਸਾਰਾ ਏਰੀਆ ਬੜਾ ਨੋਰਮਲ ਸੀ, ਪਰ ਜਦੋਂ ਇਹ ਜਿੱਥੇ ਮਿਸਟਰ ਗਾਂਧੀ ਦੀ ਬੋਡੀ ਪਈ ਸੀ ਏਮਸ ਜੀ, ਉੱਥੋਂ ਇਹ ਵਾਇਲੈਂਸ ਸ਼ੁਰੂ ਹੋਈ, ਔਰ ਉੱਥੋਂ ਜਿਹੜੀ ਸ਼ੁਰੂ ਵੀ ਹੋਈ, ਇਹ ਪਹਿਲਾ ਸਿੱਖ ਜੀਤ 'ਤੇ ਅਟੈਕ ਹੋਇਆ, ਉਹ ਸੀ ਪ੍ਰੈਜੀਡੈਂਟ ਆਫ ਇੰਡੀਆ। ਜਦੋਂ ਇਹ ਕਹਿੰਦੇ ਆ ਨਾ ਕਿ ਇਹ ਸਪੋਨਟੇਨੀਅਸ ਸੀ, ਇਹ ਰਾਇਟ ਸੀ, ਜਦੋਂ ਵੀ ਕੋਈ ਸਪੋਨਟੇਨੀਅਸ 'ਚ ਰਾਇਟ ਜਾਂ ਕੋਈ ਦੰਗੇ ਹੋਣਾ, ਉਹ ਇਕੱਲੇ ਤੋਂ ਇਕੱਲੇ ਸਿੱਖ ਨੂੰ ਜਾਂ ਇਕੱਲੇ ਤੋਂ ਇਕੱਲੇ ਦੂਜੀ ਕੌਮ ਦੇ ਬੰਦੇ ਨੂੰ ਦੇਖ ਕੇ ਹੁੰਦੇ ਆ, ਨਾ ਕਿ ਇਸ ਤਰ੍ਹਾਂ ਦੇ। ਸਭ ਤੋਂ ਪਹਿਲਾ ਅਟੈਕ ਦਿੱਲੀ ਵਿੱਚ ਜਿਹੜਾ ਹੋਇਆ, ਉਹ ਪ੍ਰੈਜੀਡੈਂਟ ਆਫ ਇੰਡੀਆ ਗਿਆਨੀ ਜੈਲ ਸਿੰਘ 'ਤੇ ਹੋਇਆ, ਤਕਰੀਬਨ 4:30-5 ਵਜੇ, ਜਦੋਂ ਉਹਦਾ ਕਾਫਲਾ ਆਲ ਇੰਡੀਆ ਇੰਸਟੀਚਿਊਟ ਆਫ ਮੈਡੀਕਲ ਸਾਇੰਸ ਦੇ ਕੋਲ ਪਹੁੰਚਿਆ, ਔਰ ਉੱਥੇ ਉਹਦੀ ਕਾਰ ਦੇ ਸ਼ੀਸ਼ੇ ਤੋੜੇ, ਜਿਹੜੀ ਉਹਦੀ ਲਾਸਟ ਕਾਰ ਸੀ ਉਹਦੇ ਪ੍ਰੈਸ ਸੈਕਟਰੀ ਤਰਲੋਚਨ ਸਿੰਘ ਦੀ, ਉਹਦੇ ਉਹਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਵਿੱਚ ਅੱਗ ਦੀਆਂ ਮਸਾਲਾਂ ਸੁੱਟੀਆਂ, ਉਹ ਹਾਲ ਹਾਲ। ਜਦੋਂ ਉਹ ਮੈਂ ਆਪਣੀ ਕਿਤਾਬ ਦੇ ਵਿੱਚ ਇਹ ਜੀ ਰਾਸ਼ਟਰਪਤੀ ਦੀ ਜੋ ਓਫੀਸ਼ੀਅਲ ਕਾਰ ਦੇ ਸ਼ੀਸ਼ੇ ਟੁੱਟਿਆਂ ਦੀ ਫੋਟੋ ਦਿੱਤੀ ਹੈ ਜੀ, ਨਾਲ ਇੱਕ ਰਾਸ਼ਟਰਪਤੀ ਦਾ ਬੋਡੀ ਗਾਰਡ ਸਰਦਾਰ ਸੀ, ਉਹਦਾ ਵੀ ਸਿਰ ਫਟਿਆ ਹੋਇਆ, ਉਹਦੀਆਂ ਵੀ ਨਾਲ ਫੋਟੋਆਂ ਦਿੱਤੀਆਂ ਜੀ। ਔਰ ਜਦੋਂ ਉਹ ਰਾਸ਼ਟਰਪਤੀ 15 ਮਿੰਟਾਂ ਬਾਅਦ ਏਮਸ ਤੋਂ ਬਾਹਰ ਨਿਕਲਿਆ, ਦੂਜਿਆਂ ਨੇ ਫਿਰ ਅਟੈਕ ਹੋਇਆ, ਔਰ ਇਹ ਸਿਰਫ ਏਮਸ ਦੇ ਆਸੇ ਪਾਸੇ ਦੇ ਏਰੀਆ ਸੀ, ਸਿਰਫ ਉੱਥੇ ਹੀ 31 ਤਰੀਕ ਨੂੰ ਜ਼ਿਆਦਾ ਹੋਇਆ, ਔਰ ਬਾਕੀ ਦਿੱਲੀ ਦੇ ਵਿੱਚ ਬਹੁਤ ਘੱਟ, 1 ਜਾਂ 2 ਜਗ੍ਹਾ 'ਤੇ ਇੱਥੇ ਆਜ਼ਾਦਪੁਰ ਹੋਇਆ ਸੀ ਥੋੜ੍ਹਾ, ਸਬਜ਼ੀ ਮੰਡੀ ਦੇ ਏਰੀਆ 'ਚ, ਅਤੇ ਜਾਂ ਸ਼ਕੂਰਪੁਰ ਬਸਤੀ ਉੱਧਰ ਐਸ ਬਲੋਕ ਉੱਧਰ ਸ਼ੱਕਰਪੁਰ,
ਅਸਪਰਾਪ ਉੱਥੇ ਹੋਇਆ ਸੀ, ਜ਼ਿਆਦਾ ਨਹੀਂ ਹੋਇਆ। ਮੈਂ ਜਦੋਂ ਇੱਥੋਂ ਮੌਬ ਜਦੋਂ ਚੱਲਿਆ, ਇਹ ਮੌਬ ਇਹ ਜਨਪਦ ਦੇ ਕੋਲੇ ਪ੍ਰਿਥਵੀ ਰਾਜ ਰੋਡ ਦੇ ਕੋਲੇ ਪਹੁੰਚਿਆ ਸੀ, ਅਤੇ ਉੱਧਰੋਂ ਮੈਂ ਮੋਟਰਸਾਈਕਲ 'ਤੇ ਆ ਰਿਹਾ ਸੀ, ਤਾਂ ਮੈਂ ਆਲਮੋਸਟ ਮੌਬ ਦੇ ਵਿੱਚ ਹੀ ਚਲਾ ਗਿਆ ਸੀ, ਜਦੋਂ ਕਿ ਮੈਨੂੰ ਇੱਕ ਹਿੰਦੂ ਜੈਂਟਲਮੈਨ ਨੇ ਆ ਕੇ ਕਾਰ 'ਤੇ ਪਵਾਇਆ, ਉਹਨੇ ਮੇਰੇ ਮੋਟਰਸਾਈਕਲ ਰੋਕਿਆ, ਰੋਕ ਕੇ ਕਿਹਾ, ਉਹ ਸਾਹਮਣੇ ਮੌਬ ਖੜਾ ਭਾਟੂ ਲਿਸੇ ਪਾਸਾ 'ਚ। ਬਲਕਿ ਮੈਂ ਤਾਂ ਹੈਰਾਨ ਸੀ ਕਿ ਦਿੱਲੀ 'ਚ ਇਹ ਕੁਛ ਹੋ ਗਿਆ, ਸੋਚਿਆ ਹੀ ਸੀ ਕਦੇ ਕਿ ਉੱਥੇ ਮੇਰੇ ਬਾਈਕ ਮੇਰੇ ਨਾਲ ਸੀ। ਫਿਰ ਦੂਜੇ ਪਾਸੇ ਵੀ ਅਸੀਂ ਜਿੱਧਰ ਦੇ ਗਾਈਡ ਲੰਘੇ, ਉੱਥੇ ਵੀ ਉਹ ਜਦੋਂ ਮੈਂ ਉੱਥੇ ਉੱਥੋਂ ਦੀ ਲੰਘ ਕੇ ਉਹ ਰਸਤੇ ਤੋਂ ਘਰ ਪਹੁੰਚਿਆ, ਤਾਂ ਮੇਰੇ ਲੈਂਡਲੋਰਡ ਬਾਹਰ ਖੜ੍ਹੇ, ਕਿਰਾਏ 'ਤੇ ਰਹਿੰਦਾ ਸੀ ਮੈਂ ਸਾਊਥ ਸਟੈਂਸ਼ਨ ਦੇ ਵਿੱਚ, ਉਹ ਕਹਿੰਦੇ ਤੁਸੀਂ ਕਿਵੇਂ ਆ ਗਏ, ਚਾਰੇ ਪਾਸਾ ਗੱਲ ਕੀ ਹੈ। ਮੈਂ ਕਿਹਾ ਇੱਧਰੋਂ ਆਏ, ਕਹਿੰਦੇ ਪਿੱਛੇ ਦੇਖੋ, ਅਤੇ ਪਿੱਛੇ ਦੇਖਿਆ ਸੀ ਗੁਰਦੁਆਰੇ ਦੇ ਅੱਗੇ ਦੇ ਲੰਘੇ ਸਨ, ਅੱਗ ਲੱਗੀ ਸੀ, ਪਤਾ ਨਹੀਂ ਕਿਵੇਂ ਬਾਬੇ ਨੇ ਬਚਾ ਕੇ ਉੱਥੋਂ ਲੰਘਾਇਆ। ਉਸ ਤੋਂ ਮਗਰੋਂ 2 ਨਵੰਬਰ ਨੂੰ ਸਾਡੇ ਘਰ ਹਮਲਾ ਹੋਇਆ, ਨਾਲ ਦਾ ਘਰ ਸਰਦਾਰਾਂ ਦਾ ਘਰ ਸੀ, ਉਸ ਟਰਾਂਸਪੋਰਟਰ ਸਨ, ਬੜਾ ਸੋਹਣਾ ਉਹਨਾਂ ਨੇ ਘਰ ਬਣਾਇਆ ਸੀ। ਸਾਡੇ ਜਿਹੜੇ ਲੈਂਡਲੋਰਡ ਸੀ ਉਹ ਪੰਜਾਬੀ ਹਿੰਦੂ ਸੀ, ਅਤੇ ਉਹ 2 ਤਰੀਕ ਨੂੰ ਉਹਨਾਂ ਨੇ ਪਹਿਲਾਂ ਨਾਲ ਦੇ ਘਰ ਮੁੱਕ ਲਗਾ ਤੀ, ਔਰ ਸਾਡੇ ਲੈਂਡਲੋਰਡ ਸੀ ਉਹਨਾਂ ਨੇ ਉਹਨਾਂ ਫੈਮਿਲੀ ਨੂੰ ਵੀ ਪਿਛਲੇ ਪਾਸੋਂ ਆਪਣੇ ਘਰ ਲਿਆ ਕੇ ਲੁਕੋਇਆ, ਉਦੋਂ ਬਾਅਦ ਉਹਨੇ ਮੇਰੇ ਘਰ ਦੇ ਉੱਤੇ ਹਮਲਾ ਕਰਤਾ, ਔਰ ਸਾਨੂੰ ਉਹਨਾਂ ਨੇ ਜਾ ਕੇ ਆਪਣੇ ਸਟੋਰ 'ਚ ਬੰਦ ਕਰਕੇ ਤਾਲੇ ਤੁਲੇ ਸਟੋਰ 'ਤੇ ਲਗਾਏ, ਉਸ ਤਰ੍ਹਾਂ ਕਰਕੇ ਬਚਾਇਆ। ਸੋ ਕਈ ਹਿੰਦੂ ਫੈਮਿਲੀ ਦਾ ਬਹੁਤ ਚੰਗਾ ਰੋਲ ਸੀ, ਬਹੁਤ ਬਹੁਤ ਬੜਾ ਉੱਤੇ, ਬਲਕਿ ਇਨਸਾਨੀਅਤ ਦੇ ਤੌਰ 'ਤੇ ਉੱਤੇ ਆ। ਇਹ ਤਾਂ ਜਿਹੜੇ ਇੱਥੇ ਆਸ਼ਰਮ ਦੇ ਏਰੀਏ 'ਚ ਉੱਥੇ ਕ੍ਰਿਸਚਨ ਕਾਂਗਰਸ ਪਾਰਟੀ ਸੀਗੇ, ਉਹ ਵੀ ਸੀਗੇ, ਉੱਧਰ ਤ੍ਰਿਲੋਕਪੁਰੀ ਦੇ ਇਲਾਕੇ ਵਿੱਚ ਮੁਸਲਿਮ ਵਿੱਚ ਸੀਗੇ। ਤੋ ਇਹ ਤਾਂ ਕਾਂਗਰਸ ਵਰਸ ਸਿੱਖ ਸੀ, ਹਿੰਦੂ ਵਰਸ ਸਿੱਖ ਨਹੀਂ ਸੀਗੇ। ਇਸੇ ਤਰ੍ਹਾਂ ਕਰਕੇ ਬੜੇ ਇੰਸਟੈਂਸਿਸ ਇਸ ਤਰ੍ਹਾਂ ਦੇ ਹੋਏ ਨੇ। ਫਿਰ ਤੁਸੀਂ ਇੱਕ ਵਾਰੀ ਫੈਸਲਾ ਕਰ ਲਿਆ ਸੀ ਇੱਥੋਂ ਅਸੀਂ 5 ਨਵੰਬਰ ਨੂੰ ਮੇਰਾ ਦੋਸਤ ਇੰਡੀਅਨ ਲਾਈਨ ਦੇ ਵਿੱਚ ਪਾਇਲਟ ਸੀ, ਉਹਨੇ ਆਪਣੀ ਡਿਊਟੀ ਲਗਾਈ ਚੰਡੀਗੜ੍ਹ ਦੀ ਫਲਾਈਟ 'ਤੇ, ਅਤੇ ਸਾਨੂੰ ਉੱਥੋਂ ਆਪਣੀ ਏਅਰਲਾਈਨ ਦੇ ਕਾਰ ਦੇ ਵਿੱਚ ਲੈ ਕੇ ਗਿਆ, ਅਤੇ ਜਾ ਕੇ ਉਹ ਜਾ ਕੇ ਚੰਡੀਗੜ੍ਹ ਛੱਡ ਗਿਆ। ਉਦੋਂ ਬਾਅਦ ਮੇਰੀ ਵੀ ਅਤੇ ਮੇਰੇ ਸਹੁਰਿਆਂ ਦਾ ਪਰਿਵਾਰ ਵੀ ਸਾਰਾ ਪੰਜਾਬ ਵਿੱਚ ਸੀਗਾ, ਅਤੇ ਉਹਨਾਂ ਨੇ ਆਪਣਾ ਪਿੰਡ ਭਦੌੜ ਹੈ, ਮੇਰੇ ਖਿਆਲ ਮੇਰਾ ਪਿੰਡ ਭਦੌੜ ਹੀ ਬਣਾਲੇ ਦੇ ਕੋਲ ਜੀ, ਅਤੇ ਉਹ ਅਤੇ ਮੇਰੇ ਵਾਈਫ ਦਾ ਪਰਿਵਾਰ ਰਾਜਪੁਰੇ, ਅਤੇ ਉਹਨਾਂ ਸਾਰਿਆਂ ਨੇ ਕਿਹਾ ਕਿ ਤੁਸੀਂ ਛੱਡਿਆ ਹੁਣ ਉੱਥੇ ਕੀ ਜਾਣਾ। ਮੇਰੇ ਵਾਈਫ ਪਹਿਲਾਂ ਇੱਥੇ ਲੁਧਿਆਣੇ ਯੂਨੀਵਰਸਿਟੀ 'ਚ ਪੜ੍ਹਾਉਂਦੇ ਸੀ, ਉੱਥੇ ਯੂਨੀਵਰਸਿਟੀ 'ਚ ਪ੍ਰੋਫੈਸਰ ਸੀਗੇ, ਅਤੇ ਉਹ ਜੋਬ ਛੱਡ ਕੇ ਦਿੱਲੀ ਆਏ ਸੀ, ਉਹ ਉੱਥੇ ਗਏ, ਉਹਨਾਂ ਦੇ ਪ੍ਰੋਫੈਸਰ ਨੇ ਕਿਹਾ ਕਿ ਤੁਸੀਂ ਆ ਜਾਓ ਵਾਪਸ, ਤੁਹਾਨੂੰ ਨੌਕਰੀ ਫਿਰ ਤਾਂ। ਅਸੀਂ ਸਮਾਨ ਚੱਕਣ ਲਈ ਦਿੱਲੀ ਆਏ ਸੀ, ਇੱਥੇ ਤਕਰੀਬਨ ਇਹ 20-21 ਨਵੰਬਰ ਦੀ ਗੱਲ, ਅਤੇ ਉਹ ਜਦੋਂ ਅਜੇ ਵਾਈਂਡ ਅਪ ਵੀ ਕਰ ਰਹੇ ਸੀ ਵੀ ਹਫ਼ਤਾ 10 ਦਿਨ ਵਾਈਂਡ ਅਪ ਕਰਦੇ ਕਰਦੇ ਲੱਗ ਰਹੇ ਹਾਂ, ਅਤੇ ਉਦੋਂ ਮੈਨੂੰ ਉੱਥੇ ਕਿਸ ਵਕੀਲਾਂ ਨੇ ਕਿਹਾ ਕਿ ਰਿਲੀਫ ਕੈਂਪ ਦੇ ਵਿੱਚ ਵਕੀਲਾਂ ਦੀ ਜ਼ਰੂਰਤ ਆ, ਇਹ ਮੈਨੂੰ ਕੋਰਟ ਦੇ ਵਿੱਚ ਪਤਾ ਚੱਲਿਆ। ਮੈਂ ਕਿਹਾ ਮੈਨੂੰ ਦੱਸੋ ਕਿੱਥੇ ਜਾਣਾ, ਮੈਂ ਜਾਣਾ ਜੀ, ਅਤੇ ਮੈਨੂੂੰ ਉਹਨਾਂ ਨੇ ਉੱਥੇ ਸੁਪਰੀਮ ਕੋਰਟ ਸੀਨੀਅਰ ਐਡਵੋਕੇਟ ਹੁੰਦੇ ਸੀ ਹਰਦੇਵ ਸਿੰਘ, ਉਹਨਾਂ ਨੇ ਮੈਨੂੰ ਇੱਕ ਰਿਲੀਫ ਕੈਂਪ 'ਚ ਭੇਜਿਆ, ਫਰਸ਼ ਬਜ਼ਾਰ ਰਿਲੀਫ ਕੈਂਪ ਸੀ ਉਹ ਏਰੀਆ, ਉੱਥੇ ਤ੍ਰਿਲੋਕਪੁਰੀ ਦੇ ਜਿਹੜੇ ਪੀੜਿਤ ਸੀ ਉਹ ਆਏ ਸੀ, ਔਰ ਉਹ ਉੱਥੇ ਇਹ ਹਾਲ ਸੀ ਕਿ ਘਰ ਦਾ ਕੋਈ ਮੇਰੇ ਖਿਆਲ ਮੇਲ ਮੈਂਬਰ ਬੰਦਾ ਤਾਂ ਘਰ ਦੇ ਵਿੱਚ ਕਿਸੇ ਪਰਿਵਾਰ ਦੇ ਵਿੱਚ ਮੁਸ਼ਕਿਲ ਨਾਲ ਹੀ ਕੋਈ ਜਿਉਂਦਾ ਸੀ, ਸਿਰਫ ਔਰਤਾਂ ਦੇ ਬੱਚੇ ਹੀ ਰਹਿੰਦੇ ਸੀ, ਇਹ ਹਾਲ ਸੀ ਉੱਥੇ। ਔਰ ਉੱਥੇ ਉਹਨਾਂ ਨੂੰ ਸਾਂਭਣ ਵਾਲੇ ਸੀਗੇ ਉਹ ਨਾਗਰਿਕ ਏਕਤਾ ਮੰਚ, ਉਹ ਪ੍ਰੋਫੈਸਰ ਜਰਨਲਿਸਟਾਂ ਨੇ ਇਕੱਠੇ ਹੋ ਕੇ ਗਰੁੱਪ ਬਣਾਇਆ, ਉਹ ਸਾਂਭਣ ਵਾਲੇ ਸਰਕਾਰ ਵੱਲੋਂ ਕੋਈ ਸਪੋਰਟ ਨਹੀਂ, ਕੋਈ ਹੈਲਪ ਨਹੀਂ, ਔਰ ਅਤੇ ਉੱਥੇ ਉਹਨਾਂ ਦੇ ਕੋਈ ਪ੍ਰੋਪਰ ਉਹਨਾਂ ਦੀ ਐਫੀਡੈਵਿਟ ਫਿਲਅਪ ਕਰਨ ਵਾਲਾ ਨਹੀਂ, ਕੋਈ ਕਲੇਮ ਫਿਲਅਪ ਕਰਨ ਵਾਲਾ ਨਹੀਂ, ਕੋਈ ਕੰਪਲੇਂਟ ਲਿਖਣ ਵਾਲਾ ਨਹੀਂ, ਕੋਈ ਵਕੀਲ ਨਹੀਂ ਸੀ। ਉਹਨਾਂ ਨੇ ਮੈਨੂੰ ਕੈਂਪ ਦੇ ਜਿਹੜੇ ਵਲੰਟੀਅਰ ਸੀ ਉਹਨਾਂ ਨੇ ਕਿਹਾ ਕਿ ਜੀ ਆਪ ਆ ਜਾਇਆ ਕਰੋ ਤਾਂ ਕਿ ਹਮ ਕੁਛ ਹਮਾਰੀ ਸਪੋਰਟ ਹੋ ਜਾਏ। ਉੱਥੋਂ ਮੈਂ ਰਿਲੀਫ ਕੈਂਪ ਜਾਣਾ ਸ਼ੁਰੂ ਕੀਤਾ, ਉੱਥੋਂ ਅਸੀਂ ਫਿਰ ਫੈਸਲਾ ਹੀ ਕਰ ਲਿਆ ਵੀ ਇੱਥੇ ਹੁਣ ਵਕੀਲਾਂ ਦੇਣ ਦੀ ਜ਼ਰੂਰਤ ਹੈ। ਮੈਂ ਆਪਣੇ ਵਾਈਫ ਨੂੰ ਕਿਹਾ ਕਿ ਜੇ ਆਪਾਂ ਹੁਣ ਛੱਡ ਕੇ ਭੱਜ ਗਏ ਨਾ ਪ੍ਰੋਬਲੀ ਸਾਰੀ ਜ਼ਿੰਦਗੀ ਪਰ ਆਪਣੇ ਆਪ ਨੂੰ ਮਾਫ਼ ਨਹੀਂ ਕਰ ਸਕਦਾ ਵੀ ਸਾਨੂੰ ਤਾਂ ਵਾਹਿਗੁਰੂ ਨੇ ਬਚਾ ਲਿਆ, ਸਾਡਾ ਤਾਂ ਕੁਛ ਗਿਆ ਹੀ ਨਹੀਂ, ਵਾਈਫ ਤਾਂ ਗਏ ਨਾ, ਉਹਨਾਂ ਤਾਂ ਕੁਛ ਬਚਿਆ ਹੀ ਨਹੀਂ ਵਿਚਾਰਿਆ ਨਾ, ਉਦੋਂ ਬਾਅਦ ਇੱਥੇ ਰਹਿ ਕੇ ਉਦੋਂ ਦਾ ਹੀ ਕੰਟੀਨਿਊ। ਫੁਲਕਾ ਜੀ, ਬਹੁਤ ਸਾਰੀਆਂ ਕਮੇਟੀਆਂ ਬਣੀਆਂ, ਕਮਿਸ਼ਨ ਬਣੇ, ਤੁਸੀਂ ਜਸਟਿਸ ਨਰੂਲਾ ਕਮੇਟੀ ਦੇ ਮੈਂਬਰ ਸੈਕਟਰੀ ਵੀ ਸੀ, ਉਹ ਤੋਂ ਬਾਅਦ ਮਿਸ਼ਰਾ ਕਮੇਟੀ ਅੱਗੇ ਤੁਸੀਂ ਪੇਸ਼ ਵੀ ਹੋਏ, ਤੁਹਾਡਾ ਇਹਨਾਂ ਸਾਰੇ ਕਮਿਸ਼ਨ ਇਹਨਾਂ ਕਮੇਟੀਜ਼ ਦਾ ਕੀ ਤਜਰਬਾ? ਦੇਖੋ ਗੱਲ ਇਹ ਸਿਰਫ ਇੱਕ ਜ਼ਿਆਦਾ ਕਮਿਸ਼ਨ ਕਮੇਟੀਆਂ ਨੇ, ਪਹਿਲੀ ਗੱਲ ਤਾਂ ਪੂਰਾ ਕੰਮ ਕੁਛ ਕਮੇਟੀਆਂ ਸਨ ਜਿਹਨਾਂ ਨੇ ਅੱਛਾ ਕੰਮ ਕੀਤਾ, ਜੈਨ ਅਗਰਵਾਲ ਨੇ ਬੜਾ ਵਧੀਆ ਕੰਮ ਕੀਤਾ, ਕੁਸਮ ਮਿੱਤਲ ਨੇ ਬੜਾ ਵਧੀਆ ਕੰਮ ਕੀਤਾ, ਜ਼ਿਆਦਾ ਕਮੇਟੀਆਂ ਨੇ ਜਿਹੜੀਆਂ ਰਿਪੋਰਟ ਦਿੱਤੀਆਂ ਵੀ ਥੋੜ੍ਹੀਆਂ ਮੋਟੀਆਂ ਚਾਹੇ ਦਿੱਤੀਆਂ ਉਹ ਵੀ ਇੰਪਲੀਮੈਂਟ ਨਹੀਂ ਹੋਈਆਂ। ਬਲਕਿ ਜਦੋਂ ਤਾਂ ਕੇਸ ਹੁੰਦਾ ਸੀ ਕਮਿਸ਼ਨ ਜਾਂ ਕਮੇਟੀ ਅੱਗੇ,
ਉੱਥੇ ਤਾਂ ਪੂਰਾ ਐਵੀਡੈਂਸ ਆਉਂਦਾ ਸੀ ਇਹਨਾਂ ਦੇ ਖਿਲਾਫ। ਜਦੋਂ ਕੇਸ ਮੂਵ ਹੋ ਜਾਂਦਾ ਸੀ ਪੁਲਿਸ ਕੋਲ, ਪੁਲਿਸ ਨੇ ਉੱਥੇ ਕਾਠਾ ਬਣਾ ਜਾ ਕੇ ਗਵਾਹਾਂ ਨੂੰ ਖੁਦ ਹੀ ਡਰਾਉਣਾ ਸ਼ੁਰੂ ਕਰ ਦੇਣਾ ਕਿ ਕੱਲ੍ਹ ਨੂੰ ਸੋਚ ਲਾ ਤੂੰ ਬਿਆਨ ਦੇ ਰਹੀ ਹੋ, ਤੇਰੇ ਬੱਚੋਂ ਕਾ ਕਿਆ ਹੋਗਾ, ਆ ਜੋ ਬੈਠਾ ਹੈ ਨਾ ਇਹ ਤੋਂ ਬਚਾ ਹੋਇਆ ਅੱਜ, ਕੱਲ੍ਹ ਕੋ ਇਸ ਕਾ ਕਿਆ ਹਾਲ ਕਰੇਗੇ, ਵੈਸੇ ਮੈਂ ਨਹੀਂ ਬਿਆਨ ਦੇ ਰਿਹਾ। ਇਹ ਇਸ ਤਰ੍ਹਾਂ ਦੇ ਹਾਲਤ 'ਚ ਇਸ ਤਰ੍ਹਾਂ ਦਾ ਕਰਕੇ ਜੋ ਉਹ ਪੁਲਿਸ ਨੇ ਛੱਡਿਆ ਇਹ ਸਾਰੇ ਕੇਸ ਕੇਸਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਕਿੰਨੇ ਬੰਦੇ ਆ ਜਿਹੜੇ ਆਈ ਵਿਟਨੈਸ ਸੀ, ਚਸ਼ਮਦੀਦ ਗਵਾਹ ਸੀ, ਜਿਹੜੇ ਆਪਣੀਆਂ ਗਵਾਹੀਆਂ 'ਤੇ ਟਿਕੇ ਰਹੇ, ਕਿੰਨੇ ਕਿਆ ਜਿਹੜੇ ਡਰ ਗਏ ਜਾਂ ਖਰੀਦੇ ਗਏ? ਦੇਖੋ ਇਹ ਤਾਂ ਕਹਿਣਾ ਤਾਂ ਬੜੀ ਮੁਸ਼ਕਿਲ ਹੈ, ਪਰ ਬਹੁਤ ਬੰਦੇ ਆ ਜਿਹੜੇ ਗਵਾਹੀਆਂ 'ਤੇ ਟਿਕੇ, ਜਿਹੜੇ ਗਵਾਹੀਆਂ 'ਤੇ ਟਿਕੇ ਰਹੇ, ਕਮ ਸੇ ਕਮ ਉਹਨਾਂ ਕੇਸਾਂ ਵਿੱਚ ਹੀ ਸਜ਼ਾ ਹੋ ਜਾਂਦੀ, ਫਿਰ ਵੀ ਬਹੁਤ ਸੀ। ਜਿਹੜੇ ਕਿਸੇ ਵਜ੍ਹਾ ਕਰਕੇ ਨਹੀਂ ਸੀ ਦੇਣਾ ਚਾਹੁੰਦੇ ਗਵਾਹੀ, ਉਹਨਾਂ 'ਤੇ ਅਸੀਂ ਗੱਲ ਹੀ ਨਹੀਂ ਕਰ ਰਹੇ। ਪਰ ਸਿੱਖ ਭਾਈਚਾਰੇ ਦੇ ਬਹੁਤ ਸਾਰੇ ਲੋਕ ਵੇਖ ਵੀ ਗਏ। ਉਹ ਤਾਂ ਤੁਹਾਨੂੰ ਪਤਾ ਹੈ ਕੋਈ ਕੋਈ ਸੀਕਰਟ ਹੈ ਹੀ ਨਹੀਂ, ਸ਼ਰਿਆਂ ਪਤਾ ਕੀ ਰੋਲ ਸਾਡੇ ਕਈਆਂ ਲੀਡਰਾਂ ਦਾ ਹੀ ਰਿਹਾ ਵਿੱਚ। ਇੱਥੇ ਆਪਣੇ ਜਿਹੜੀਆਂ ਸਿਆਸੀ ਪਾਰਟੀਆਂ ਵਾ, ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਵਾ, ਉਹ ਦਾਅਵਾ ਕਰਦੀਆਂ ਵੀ ਅਸੀਂ ਬਹੁਤ ਕੁਝ ਕੀਤਾ ਇਨਸਾਫ ਦਵਾਉਣ ਵਾਸਤੇ, ਤੁਸੀਂ ਇਹਦੇ ਬਾਰੇ ਕੀ ਕਹੋ? ਜਾ ਕੇ ਉਹਨਾਂ ਪੁੱਛ ਲਓ ਕੀ ਕੀਤਾ, ਹਮ ਦੱਸਦੇ ਕਿ ਤੁਹਾਨੂੰ ਆਪੇ ਪਤਾ ਚੱਲ ਜੂਗਾ। ਨਹੀਂ ਉਹ ਤਾਂ ਦਾਅਵਾ ਕਰਦੇ ਜਾਂ ਬਹੁਤ ਕੁਝ ਕੀਤਾ, ਤੂੰ ਪੁੱਛ ਲਓ ਉਹਨਾਂ ਨੂੰ, ਲਿਸਟ ਦੇ ਦੇਣਾ ਉਹਨਾਂ ਨੂੰ, ਲਿਸਟ ਦੇ ਦਿਓ ਸਾਨੂੰ ਕੀ ਕੀਤਾ, ਤੁਹਾਨੂੰ ਆਪੇ ਪਤਾ ਚੱਲ ਜੂ, ਮੈਂ ਕਿਉਂ ਕਿਸ 'ਤੇ ਕਮੈਂਟ ਕਰਾਂ। ਪਰ ਤੁਹਾਨੂੰ ਕੀ ਲੱਗਦਾ ਵਾ ਕਿ ਹੁਣ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਦੀ ਸਰਕਾਰ ਹੈ? ਦੇਖੋ ਮੈਂ ਤੁਹਾਨੂੰ ਇਹ ਗੱਲ ਦੱਸਦਾ, ਕੀਤੇ ਵਾਲੀ ਗੱਲ, ਇਹ ਆਪਣੀ ਆਪਣੀ ਅਪਰੋਚ ਦਾ ਫਰਕ ਹੁੰਦਾ ਕਈ ਵਾਰੀ। ਹਾਂ ਠੀਕ ਆ, ਗੁਰਦੁਆਰਾ ਕਮੇਟੀਆਂ ਨੇ ਸਾਨੂੰ ਸਪੋਰਟ ਕੀਤਾ, ਅਸੀਂ ਪਰ ਹੁਣ ਗੱਲ ਇਹ ਆ ਇਹ ਕੰਮ ਗੁਰਦੁਆਰਾ ਕਮੇਟੀ ਦਾ ਸੀ ਜਾਂ ਮੇਰਾ ਸੀ, ਅਸਲੀ ਇਹ ਅਪਰੋਚ ਹੀ ਹੈ। ਬਲਕਿ ਜਿੱਥੇ ਮੈਂ ਕਹਿ ਦਿੰਦਾ ਸੀ ਇਹ ਕਰਨਾ ਜੀ, ਹੁਣ ਅੱਛਾ ਜੀ ਕਰਦੇ ਨੇ, ਮੈਂ ਕਹਿੰਦਾ ਸੀ ਕਰਨਾ ਜੀ ਹਾਂਜੀ ਕਰਦੇ ਨੇ ਜੀ, ਫੂਲਕੇ ਦੇ ਸਾਨ ਕਰਨਾ ਅਤੇ ਨਾਲ ਕਰਦੇ। ਜੇ ਉਹਨਾਂ ਨੇ ਹੁਣ ਚਾਰ ਵਕੀਲਾਂ ਦੇ ਹੁਣ, ਬਲਕਿ ਇਹ ਦੇਖੋ ਮੇਰੇ ਕੱਲ੍ਹ ਦੇ ਵਸਤਾ ਰੁਕ ਨਹੀਂ ਸੀ, ਮੈਂ ਤਾਂ ਫੀਸਾਂ ਲੈਂਦਾ ਨਹੀਂ ਸੀ। ਜੇਕਰ ਉੱਥੇ ਹੋਰ ਕੇਸਾਂ 'ਚ ਜੇ 2-3 ਵਕੀਲ ਚਾਹੀਦੇ ਆ, ਉਹਨਾਂ ਦੀ ਵੀ ਨੋਮੀਨਲ ਫੀਸ ਛੋਟੀ ਮੋਟੀ, ਜੇ ਦੂਜੇ ਕੇਸਾਂ ਤੋਂ ਲੈਂਦੇ ਆ ਉਦੋਂ ਵੀ ਉਹਨਾਂ ਨੇ ਅੱਧਾ ਜਾਂ ਤੀਜਾ ਹਿੱਸਾ ਫੀਸ ਲਈ, ਜੇ ਉਹ ਫੀਸ ਉਹਨਾਂ ਨੇ ਦੇ ਦਿੱਤੀ ਤਾਂ ਉਹ ਸਾਨ ਫੁਲਕੇ 'ਤੇ ਕੀਤਾ ਕਿ ਫੁਲਕੇ ਦਾ ਕੰਮ ਆ। ਬਲਕਿ ਇਸ ਤਰ੍ਹਾਂ ਦੀ ਜਿਹੜੀ ਅਪਰੋਚ ਆ, ਹੁਣ ਤੁਸੀਂ ਉਸ ਨੂੰ ਲਾ ਲਓ ਉਹਨਾਂ ਦੀਆਂ ਫੀਸਾਂ ਦੇ ਦਿੱਤੀਆਂ, ਉਹਨੇ ਬਹੁਤ ਵੱਡਾ ਕੰਮ ਕੀਤਾ, ਜਾਂ ਫਿਰ ਉਹ ਹੁਣ ਉਹਦਾ ਫਰਜ਼ ਸੀ ਜਾਂ ਨਹੀਂ ਫਰਜ਼ ਸੀ ਗੱਲ, ਉਹ ਅਪਰੋਚ ਉਹ ਕਿ ਤੁਸੀਂ ਹਾਊ ਡੂ ਯੂ ਲੁੱਕ ਐਟ ਇਟ, ਕਿਆ ਕਰਨਾ ਚਾਹੁੰਦੇ ਤੁਸੀਂ ਦਿੱਲੀ ਦੇ ਵਿੱਚ? ਮੈਂ ਜਿਵੇਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਅਰਵਿੰਦ ਕੇਜਰੀਵਾਲ ਚੀਫ ਮਿਨਿਸਟਰ ਹੈ, ਤੁਸੀਂ ਉਹਨਾਂ ਨਾਲ ਡਿਟੇਲ 'ਚ ਇਹਦੇ ਬਾਰੇ ਗੱਲ ਕੀਤੀ ਹੈ, ਔਰ ਉਹਨਾਂ ਦਾ ਕੀ ਅਪਰੋਚ? ਤੁਹਾਨੂੰ ਲੱਗਦਾ ਕਿ ਜੇ ਉਹਨਾਂ ਦੇ ਹੱਥ ਵਸ ਹੋਵੇ, ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਦੇ ਹੱਥ ਵਸ ਹੋਵੇ, ਤਾਂ ਹਾਲੀ ਵੀ 31 ਸਾਲ ਬਾਅਦ ਵੀ ਇਨਸਾਫ ਮਿਲ ਸਕਦਾ? ਦੇਖੋ ਅੱਜ ਕਿਸੇ ਵੀ ਸਰਕਾਰ ਜੋ ਕਿ ਚਾਹੇ, ਈਵਨ ਅੱਜ ਦੇ ਦਿਨ 'ਚ ਦੇਖੋ ਪੂਰਾ ਇਨਸਾਫ ਤਾਂ ਅੱਜ ਪੋਸੀਬਲ ਨਹੀਂ ਹੈ ਜੀ। ਨਾਓ ਵੀ ਆਰ ਫਾਈਟਿੰਗ ਫੋਰ ਏ ਸਿੰਬੋਲਿਕ ਜਸਟਿਸ, ਇੱਕ ਸਿੰਬੋਲਿਕ ਜਸਟਿਸ ਕਿ ਕੁਛ ਬੰਦਿਆਂ ਤਾਂ ਕਮ ਸੇ ਕਮ ਸਜ਼ਾ ਹੋਵੇ, ਕਿਸੇ ਲੀਡਰ ਨੂੰ ਇੱਕ ਨੂੰ ਤਾਂ ਸਜ਼ਾ ਹੋਵੇ, ਇਹ ਆ ਗੱਲ। ਅਗਰ ਕੋਈ ਵੀ ਸਰਕਾਰ ਚਾਹੇ ਆਪਣਾ ਫਰਜ਼ ਪੂਰਾ ਕਰੇ, ਆਪਣਾ ਫਰਜ਼ ਅਸੀਂ ਇਹ ਨਹੀਂ ਕਹਿੰਦੇ ਕਿ ਆਊਟ ਆਫ ਦਾ ਵੇ ਜਾ ਕੇ ਕਰੋ, ਕੋਈ ਵੀ ਸਰਕਾਰ ਆਪਣਾ ਫਰਜ਼ ਪੂਰਾ ਕਰੇ ਤਾਂ ਦੋਸ਼ੀਆਂ ਨੂੰ ਸਜ਼ਾ ਹੋਏਗੀ ਹੋਏਗੀ। ਔਰ ਇਸੇ ਤਰ੍ਹਾਂ ਕਰਕੇ ਦੇਖੋ ਕੇਜਰੀਵਾਲ ਉਹ ਮੇਰੇ ਕੋਲ ਖੁਦ ਚੱਲ ਕੇ ਆਏ ਸੀ, ਇਹ ਗੱਲ ਆ 2013 ਦੀ, ਖੁਦ ਮੇਰੇ ਚੈਂਬਰ ਵਿੱਚ ਆਏ ਸੀ। ਮੈਂ ਜਦੋਂ ਪਾਰਟੀ ਆਮ ਆਦਮੀ ਪਾਰਟੀ ਬਣਾਉਣ ਤੋਂ ਮਗਰੋਂ ਦੀ ਗੱਲ ਹੈ ਕਿ ਮੈਂ ਕੁਛ ਕਰਨਾ ਚਾਹੁੰਦਾ ਇਸ ਇਸ਼ੂ 'ਤੇ, ਦੱਸੋ ਮੈਂ ਕੀ ਕਰਾਂ। ਮੈਂ ਉਹਨਾਂ ਨੂੰ ਕਿਹਾ ਕਿ ਅਸੀਂ ਇਹ ਸੱਜਣ ਕੁਮਾਰ ਦੇ ਕੇਸ ਦੇ ਵਿੱਚ ਉੱਥੇ ਵੀ ਉਹ ਨਿਰਪ੍ਰੀਤ ਬੈਠ ਲਈ ਹੈ ਭੁੱਖ ਹੜਤਾਲ 'ਤੇ, ਕਹਿੰਦੇ ਮੈਂ ਨਾਲ ਬੈਠੂੰਗਾ, ਉੱਥੇ ਉਹਨਾਂ ਨੇ ਇੱਕ ਦਿਨ ਭੁੱਖ ਹੜਤਾਲ 'ਤੇ ਨਾਲ ਬੈਠੇ। ਉਸ ਤੋਂ ਬਾਅਦ ਲਗਾਤਾਰ ਇਸ ਇਸ਼ੂ 'ਤੇ ਜਦੋਂ ਪਿਛਲੀ ਵਾਰੀ ਅਨੰਜਾ ਦਿਨ ਦੀ ਸਰਕਾਰ ਬਣੀ, ਮੈਨੂੰ ਬੁਲਾ ਕੇ ਪੁੱਛਿਆ ਕਿ ਦੱਸੋ ਕੀ ਕਰਾਂ, ਕਿ ਐਸ ਆਈ ਡੀ ਬਣਾਤੀ ਇਸ ਤਰ੍ਹਾਂ ਕਰਕੇ। ਬਲਕਿ ਅਗਰ ਉਹਨਾਂ ਦੇ ਅੰਡਰ ਇਹ ਆਵੇ SIT, ਆ ਹੁਣ ਇਹਨਾਂ ਨੇ ਹੁਣ SIT ਸੈਂਟਰ ਸਰਕਾਰ ਕਹਿੰਦੀ ਹੈ ਸਾਡੇ ਅੰਡਰ, ਕਿਉਂਕਿ ਸੈਂਟਰ ਨੇ ਬਣਾਈ ਹੈ, ਉਹ ਚਿੱਠੀਆਂ ਵੀ ਲਿਖਦੀ SIT ਨੂੰ ਕਿ ਤੁਸੀਂ ਇਹ ਕੇਸ ਟੇਕ ਆਊਟ ਕਰੋ, ਕਰ ਨਹੀਂ ਦੇ ਰਹੇ, ਕਹਿੰਦੇ ਕਿ ਇਹਦੀ ਕੇਜਰੀਵਾਲ ਨੇ ਨਸਿੰਗ ਟੂ ਡੂ ਵਿਦ ਦਿਸ SIT। ਤੋ ਇਹੀ ਜੀ ਅਪਰੋਚ ਹੈ। ਹੁਣ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ SIT ਜਿਹੜੀ ਬਣੀ ਹੈ, ਉਹਨੇ ਕਿੰਨਾ ਕੁ ਆਪਣਾ ਕੰਮ ਸ਼ੁਰੂ ਕੀਤਾ ਵਾ, ਸਿਚੁਏਸ਼ਨ ਕਿੱਥੇ ਖੜੀ ਆ ਸੀ? ਦੇਖੋ ਫਰਵਰੀ ਨੂੰ 12 ਫਰਵਰੀ ਨੂੰ ਬਣਾਈ ਸੀ ਇਹ ਸੈਂਟਰ ਸਰਕਾਰ ਨੇ ਜੀ, 14 ਫਰਵਰੀ ਨੂੰ ਕੇਜਰੀਵਾਲ ਨੇ ਸਹੁੰ ਚੁੱਕਣੀ ਸੀ, 10 ਫਰਵਰੀ ਨੂੰ ਰਿਜ਼ਲਟ ਆਏ ਸੀ, ਉਦੋਂ ਕੇਜਰੀਵਾਲ ਰਿਜ਼ਲਟ ਆ ਗਏ ਕਿ 67 ਸੀਟਾਂ ਕੇਜਰੀਵਾਲ ਦੀਆਂ ਇੱਥੋਂ ਆ ਗਈਆਂ ਦਿੱਲੀ ਵਿੱਚ, 14 ਉਹਨਾਂ ਨੇ ਸਹੁੰ ਚੁੱਕਣੀ ਸੀ। ਸਹੁੰ ਚੁੱਕ ਕੇ ਪਹਿਲੇ 2-3 ਦਿਨ ਦੇ ਵਿੱਚ ਹੀ ਨਾ ਉਹਨਾਂ ਨੇ ਇਹ SIT ਬਣਾਈ ਸੀ ਜੀ। ਇਹਨਾਂ ਨੇ ਉਹਦੇ ਸਹੁੰ ਚੁੱਕਣ ਤੋਂ 2 ਦਿਨ ਪਹਿਲਾਂ ਹੀ SIT ਬਣਾ ਤੀ, ਆਪਣੇ ਬੰਦਿਆਂ ਨੇ ਬਣਾ ਤੀ।
ਚਲੋ ਠੀਕ ਹੈ ਬਣਾ ਬਣਾ ਦਿੱਤੀ ਤਾਂ ਇਸ 'ਚ ਕੋਈ ਹਰਜ ਨਹੀਂ, ਪਰ ਉਹ ਐਸਆਈਟੀ ਕੰਮ ਤਾਂ ਕਰੀ, ਅੱਜ 7 ਮਹੀਨੇ ਹੋ ਗਏ, 8 ਹੋ ਗਿਆ, ਹੁਣ ਤਾਂ 8 ਮਹੀਨੇ ਹੋ ਗਏ ਆ, ਉਹ ਐਸਆਈਟੀ ਨੇ ਇੱਕ ਵੀ ਕੇਸ ਅਜੇ ਤੱਕ ਰੀਓਪਨ ਨਹੀਂ ਕੀਤਾ। ਸੋ ਤੁਹਾਡਾ ਕੀ ਤਜਰਬਾ ਵਾ ਫੁਲਕਾ ਸਾਹਿਬ, ਕਿ ਸਿੱਖਾਂ ਦੇ ਖਿਲਾਫ ਜਿਹੜੀ 1984 'ਚ ਹਿੰਸਾ ਹੋਈ ਉਹਦਾ ਇਨਸਾਫ ਮਿਲੂਗਾ ਆਪਾਂ? ਦੇਖੋ ਇੱਕ ਫੌਜੀ ਦਾ ਕੰਮ ਹੁੰਦਾ ਲੜਾਈ ਲੜਨਾ, ਪੂਰੇ ਜ਼ੋਰ ਨਾਲ ਲੜਾਈ ਲੜਨਾ, ਉਹ ਲੜਾਈ ਜਿੱਤੀ ਜਾਊਗੀ ਜਾਂ ਨਹੀਂ ਜਿੱਤੀ ਜਾਊਗੀ ਇਹ ਵੈਗਨ। ਤੁਸੀਂ ਕੁਛ ਮੇਰਾ ਕੰਮ ਹੈ ਇਹ ਲੜਾਈ ਲੜਨਾ, ਮੈਂ ਆਪਣੀ ਡਿਊਟੀ ਕਰਨੀ ਹੈ। ਕੁਛ ਸਾਲ ਪਹਿਲਾਂ ਤੁਸੀਂ ਇੱਕ ਜਿਹੜੇ ਜਰਨਲਿਸਟ ਹੈ ਮਨੋਜ ਮਿੱਤਾ, ਉਹਨਾਂ ਦੇ ਨਾਲ ਇੱਕ ਕਿਤਾਬ ਲਿਖੀ ਸੀ ਵੈਨੈਕਟਰੀ ਸੁੱਖ ਡੇਲੀ। ਹਾਂਜੀ, ਉਹਦੀ ਪੰਜਾਬੀ 'ਚ ਆਇਆ ਤਰਜਮਾ ਜਦੋਂ ਇੱਕ ਦਰਖਤ ਨੇ ਦਿੱਲੀ ਫੈਲਾਈ। ਉਸ ਤੋਂ ਬਾਅਦ ਹੁਣ ਕਈ ਕੁਛ ਹੋਰ ਵੀ ਹੋ ਗਿਆ, ਇਹ ਸਾਰੇ ਨਵੀਂ ਕਿਤਾਬ ਲਿਖ ਰਹੇ ਜੇ, ਇਹ ਅਪਡੇਟ ਕਰਨ ਦੀ ਕੋਸ਼ਿਸ਼ ਕਰ ਰਹੇ ਜੇ ਕਿ ਹੁਣ ਸਿਚੁਏਸ਼ਨ ਉਦੋਂ ਤੋਂ ਬਾਅਦ ਕਿੱਥੇ ਖੜੀ ਹੈ। ਅਤੇ ਉਸ ਤੋਂ ਬਾਅਦ ਹੋਰ ਕਿਤਾਬਾਂ ਕਈ ਆ ਗਈਆਂ ਨੇ, ਹੁਣ ਅਸੀਂ ਪਿੱਛੇ ਸੰਜੇ ਸੂਰ ਵੀ ਆਈਆਂ ਜੀ, ਅਤੇ ਹੋਰ ਕਈ ਕਿਤਾਬਾਂ ਉਸ ਤੋਂ ਬਾਅਦ ਆਈਆਂ ਨੇ। ਅਜੇ ਤੱਕ ਸਾਡੀ ਕੋਈ ਪਲੈਨ ਉਹਨੂੰ ਅਪਡੇਟ ਕਰਨ ਦੀ ਨਹੀਂ, ਨਾ ਹੀ ਕੋਈ ਟਾਈਮ ਆ, ਕਿਉਂਕਿ ਇੱਧਰੋਂ ਵੈਸੇ ਇੰਨੇ ਬਿਜ਼ੀ ਹੈ ਕਿ ਅਜੇ ਕੋਈ ਪਲੈਨ ਨਹੀਂ। ਸੋ ਤੁਹਾਡਾ ਰੋਜ਼ ਦਾ ਕਿੰਨੇ ਕੁ ਘੰਟੇ ਇਸੇ ਜਿਹੜੇ ਕੇਸ ਹੈ 84 ਦੇ ਉਹਨਾਂ ਕੇਸਾਂ ਦੇ ਟਾਈਮ ਲੱਗ ਜਾਂਦਾ? ਦੇਖੋ ਗੱਲ ਇਹ ਆ, ਇਹ ਕੇਸਿਸ ਦੇਸ ਆਰ ਪਾਰਟ ਆਫ ਮਾਈ ਲਾਈਫ, ਮਤਲਬ ਕਿ ਨਾਪ ਤੋਰ ਨਹੀਂ ਹੁੰਦਾ। ਜੇ ਨਾਪ ਤੋਰ ਕਰਨ ਬੈਠ ਕੇ ਨਾ, ਫਿਰ ਤੁਸੀਂ ਕਰ ਨਹੀਂ ਸਕੋਗੇ, ਕਰ ਨਹੀਂ ਸਕੋ, ਫਿਰ ਉਹ ਆ ਜਾਂਦਾ ਕਾਹਦੇ ਵਾਸਤੇ ਕਰ ਰਿਹਾ, ਕਿਉਂ ਕਰ ਰਿਹਾ, ਕਿਸ ਕਰ ਰਿਹਾ, ਕੀ ਕਰ ਰਿਹਾ। ਇਟ ਇਜ਼ ਪਾਰਟ ਆਫ ਮਾਈ ਲਾਈਫ, ਦੈਟਸ ਇਟ, ਜਿਹੜੇ ਕਰਨੇ ਆ ਕਰਨੇ। ਵੈਰੀ ਕਮੈਂਡੇਬਲ, ਥੈਂਕ ਯੂ ਵੈਰੀ ਮੱਚ ਫੁਲਕਾ ਜੀ, ਜਿਸ ਸਮਾਂ ਕੱਢਿਆ ਸਾਡੇ ਨਾਲ ਗੱਲਬਾਤ ਕੀਤੀ, ਸਾਰੀ ਇਹ ਜਾਣਕਾਰੀ। ਥੈਂਕ ਯੂ, ਪਲੀਜ਼ ਕੀਪ ਅਪ ਇਨ ਟੱਚ। ਥੈਂਕਸ। ਇਹ ਸਨ ਮਸ਼ਹੂਰ ਵਕੀਲ ਅਤੇ ਆਮ ਆਦਮੀ ਪਾਰਟੀ ਦੇ ਲੀਡਰ ਹਰਵਿੰਦਰ ਸਿੰਘ ਫੂਲਕਾ। ਜੇ ਅੱਜ ਕਿਸੇ ਨੂੰ ਆਸ ਹੈ ਕਿ 31 ਸਾਲ ਬਾਅਦ ਵੀ 1984 'ਚ ਸਿੱਖਾਂ ਦੇ ਖਿਲਾਫ ਹੋਈ ਹਿੰਸਾ 'ਚ ਇਨਸਾਫ ਮਿਲ ਸਕਦਾ, ਤਾਂ ਉਹ ਸਿਰਫ ਇਸ ਇਨਸਾਨ ਕਰਕੇ ਆ। ਸੋ ਇਸ ਕਰਕੇ ਅਸੀਂ ਇਹਨਾਂ ਦੀ ਚੜ੍ਹਦੀ ਕਲਾ ਦੀ ਆਸ ਅਤੇ ਅਰਦਾਸ ਕਰਦੇ ਹੋਏ ਇਹ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ। ਧੰਨਵਾਦ।